ਸਵੀਰ ਕਦ ਸ਼ੀਸ਼ੇ ਮੂਰੇ ਵੇਖੀਏ ਨੂੰ ਢਾਈਏ ਨਾ ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ ਸਿਰ ਕੱਟ ਜਾਵੇ ਕੇਸ ਕਟਵਾਈਏ ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ ਸਿਰ ਕੱਟ ਜਾਵੇ ਕੇਸ ਕਟਵਾਈਏ ਨਾ
जग वखरा स्कूल जिथे आणख ना जीण दी ए गल दस दे जुलम नी करना ते जुलम नी सहना इथे खंडा चुकणे दा वल दस दे बजवर दे जग वखरा स्कूल जिथे आणख ना जीण दी ए गल दस दे जुलम नी करना ते जुलम ना सहना इथे खंडा चुकणे दा वल दस दे एक वारी एक वारी धर लिया रूप खालसे दा रंग उस उत्ते होर कोई चढ़ाई है ना जे सिखी दे स्कूल विच लईए दाखला सिर कट जावे केस कटवाईए सिखी दे स्कूल विच लईए दाखला सिर कट जावे नाम कटवाईए ना राखी मजलूम दी ते करनी हमेशा खालसे दे सर ताई आई दस दे सौ सौ लख नाल लड़ना है पैना निया विच खड़े नौ निहाल दस दे राखी मजलूम दी ते करनी हमेशा खालसे दे ताई हर पाल दस दे सौ सौ लख नाल लड़ना है पैना निया विच खड़े नौ निहाल दस दे उच्ची सुच्ची उच्ची सुच्ची उच्ची सुच्ची खालसे दी शान रखनी कदे गल मोरा वालिया कदे गल मोरा वालिया कदे गल मोरा वालिया भुलाईए ना जे सिखी दे स्कूल विच लईए दाखला सिर कट जावे केस कटवाईए ना सिखी दे स्कूल विच लईए दाखला सिर कट जावे नाम कटवाईए ना सिखी दे स्कूल विच लईए दाखला सिर कट जावे नाम कटवाईए ना तू ही है मात पिता गुर तू ही है तू ही है पोखण हार गोसैया तेरो ही मान अरतान तेरो ही आस भरोसा कहैया निमाने को मान निताने को तान निथावे को थान तू ही सब गैया भाव परो परमेश्वर तो है कै बारंबार तुझे बल जइए जजन भजन मम खालसा खालसा पूजवै जोग दास गोबिंद सिंह फतेह खालसा दर्श परस मिटै सोग आओ खालसा जी समा बाबा ही हो गया पर तुहाडे इस प्यार दी इस अकीदत दी इस शरदा दी मैं संगत जी केड़े अल्फाजां दे नाल केड़े शब्दां दे नाल कदर करां इन्ना समा हो जाण उते भी डटे बैठे हो वीरो चेते रखियो जे रात फिर ना होगी जे बात फिर ना होगी बादल तो फिर भी आएंगे आसमान में तो दूजे ना समझ लियो बादल तो फिर भी आएंगे लेकिन ये मुलाकात फिर ना होगी ओ बेड़ा लभदा नहीं जेड़ा हथों गवाच गया ओ जोवन मुड़दा नहीं जेड़ा पत्रा वाच गया पानी दरियावां दे इक बार जो बह गए ने पानी दरियावां दे इक बार जो बह गए जेड़े लंघ गए पानी लंघ गया ओ मुड़ के थोड़ी आउंदा संगत जी पानी दरियावां दे इक बार जो बह गए ने परतन ना पत्तना ते ए दाने कह गए ने भाई साहिब भाई वीर सिंह जी कहंदे रही वास्ते घत समें इक ना मन्नी चढ़दी कला विच बैठे हो वेखो सारी रात दे रिकॉर्डिंग दे विच ओ तां भई तुहाडे लई वधिया चढ़दी कला दे नगमे तस्वीर 2 ते नाल ही CID ओ CID जो इत्थे ओ बाबे दी हुंदी रही ते करन आउंदे ने जेड़े जसूस ओह जाके फिर ओह राणी नूं दसदे की रहे ओह दोनों नगमे ओह रिकॉर्डिंग करदे फिर अज्जे ही संत बाबा अतर सिंह जी
मस्त वाणी वाले महापुरख तत बेते बड़ी वड्डी हस्ती ने उन्हां दा जन्म होया चीमा साहिब नगर संगरूर उत्थों हाजरियां दे के आप जी दे चरणां विच पहुंचे हैं। वैसे आ समां ते हुण आसा जी दी वार दा ते ढाडी वार दा थोड़ी है पर ये वीरां नाल साडा प्यार है ते साडे प्यार नूं परखदे भी बहुता ही आ हर साल ही। संगत जी याद रखियो गुरबाणी इस जग में चानण करम बसे मन आए गुरबाणी सहज है गुरबाणी टिकाऊ है गुरबाणी आनंद है ते ढाडी वार जुरत है ये दलेरी है गुरबाणी ते इतिहास गुरबाणी सिखी दी आत्मा ते इतिहास शरीर आत्मा नू शरीर चाहिदा ते शरीर नू आत्मा दोवां दा समेल एक भी चीज महाराज ने बाणी भी बख्शी ते बाणा भी बख्शिया क्या कि बाणी बाणा पंख पछानो सिंह गुरु का पंछी जानो महाराज कहिंदे बाणी ते बाणा तो पंख ने ते सिंह पंछी हुण पाकिस्तान बंदा लंघ गया गया तां बेचारा लड़न ते मुड़ के मिंतां कर करके वापस मुड़वाया ते जिहड़े पंछी लंघ के जांदे आ उह किते वीजा लै के जांदे ने। वेखो महाराज ने किड्डी कृपा कीती अपने खालसे पंथ ते महाराज कहिंदे सिंह तैनू मर्दां वांगू मैं प्रगट कीता ई वह प्रगट हो मर्द अगंबड़ा वरियाम अकेला वाहो वाहो गोबिंद सिंह आपे गुरु चेला आओ खालसा जी बड़ी चढ़दी कला दे विच एडे तगड़े मैं सच्चाई कहना इन्ना समा हो जाण उत्ते भी जे किते बैठी रहिंदी संगत तो इत्थे ही आ इह खंडे वाले बापू दी मेहर जे भागां वालिओ आओ ओ बाबल मेरा बड समर्था करन कारण प्रभारा ओ बाबल ओ बड समर्था बापू जेसने स्वास नु सफल कीता संगत जी भगती कीती पे भगती विचो शक्ति पैदा हुई जिदे कोल मना मुही शांति और ओ शांति बनी क्रांति ओ महापुरख संत ओही बनिया फिर सपाही कहनी करनी दे पूरे ब्रह्म ज्ञानी भी ते जरनैल भी ए दोए कम दोनों ही बड़े ये जड़े लकब ने इको नू मिलन एक कदे कदे हुंदा आओ तो कहनी करनी दे पूरे महान तपस्वी पर उपकारी संगत जी जिन्हां दे बारे किसी विद्वान ने कहा सी जदों होनी ने कहा ना सिंगा ए भी ए की पिया कहना होए भई मैं ओना चिर तक जिउंदा रहांगा जिन्ना चिर तक उत्थों जालमां दे झंडे नहीं पुट दिंदा बचन वापस लै ते बाबा जी ने की किया बचन सिंह दे होनीए पूरे ते पक्के होनीए किन्ना नूं डराउंदी फिरदी आ तू बचन सिंह दे होनीए ओए असीं ते फड़ फड़ जम लंघा दीए सूई दे नके जिहड़े तेरे वड्डे जम मारन आउंदे ना उहनां दीआं किचियां फड़ के सूई विच दी कढ के तोड़ दईए किन्हां नाल गल करदीआं गिरे जे आसमान नीचे जमीन उलटी पलट जाए खुर्शीद अपनी जगह छोड़े ओ जा कमर हट जाए समुंदर अपनी हस्ती ले के पूजा में सिमट जाए मुल्क बदले जमीनों आसमां बदले मगर जे मुमकिन नहीं के एक गुरसिख की जुबान बदले मर्द जो कहते हैं वो करके दिखा देते हैं। वो जेड़े इत्थे आए सी ना ओ अल्लाह दते ते जो बाबा जी ने खंडे मोरे ला के भजाए शीस तली ते धरिया होया इथों दी लंघ रहे आ ओ भजे जांदे ते लाहौर पहुंच गए लाहौर लाहौर जदों पहुंचे आंदे क्यों बई तुहाडी ते ड्यूटी लगी होई सी अमृतसर कहिंदे उत्थों ही आए आ आंदे उत्थे की होया कहिंदे जी गेड़ा कढ के आओ आंदे बड़ी हौंकणी चढ़ी होई आ हौंक क्यों रहे हो इन्ने तुहाडे स्वस्थ इन्नी तेजी नाल क्यों चलदे आ आंदे जनाब आप जी गेड़ा कढ के आओ आप नू पता लग जू ओए लोक लड़दे वेखे ने लोक जूझदे वेखे ने ओए इहनां दे ते धड़ भी लड़ी जांदे ते सीस तली ते धर के खंडे भी खड़काई जांदे आ हुण इह तों वड्डी गल की होऊ खालसा जी बहुत बड़ियां मेहरां ने आओ उन्होंने उत्थे जाके जो दस्या उत्थों ही गल शुरू करां ते फतेह गजाउणी आपां सानू ना गजायो लोकी बुलाउंदे आ ते खालसा गजाउंदा महाराज ने हुक्म कीता गज के फतेह गजायो आगे आवत सिंह जो पावे वाहेगुरु जी की फतेह गजावे महाराज कहिंदे जो गजोंगे ना
ਬੱਬਰ ਸ਼ੇਰ ਗਰਜਦੇ ਹੁੰਦੇ ਆ, ਤੁਹਾਨੂੰ ਬੱਬਰ ਸਿੰਘ ਦਾ ਨਾਮ ਕੀ? ਸਿੰਘ ਅਰਥ ਹੈ ਬੱਬਰ ਸ਼ੇਰ ਦਾ। ਤੇ ਨਿਹੰਗ, ਨਿਹੰਗ ਕਹਿੰਦੇ ਨੇ ਮਗਰਮੱਛ ਨੂੰ, ਪਾਣੀ ਦਾ ਸੂਰਮਾ, ਪਾਣੀ ਦਾ ਸਭ ਤੋਂ ਤਾਕਤਵਰ ਜੇ ਕੋਈ ਗੁਰਮੁਖ ਪਿਆਰੇ ਜਲ ਦੇ ਅੰਦਰ ਹੈ ਉਹ ਮਗਰਮੱਛ। ਤੇ ਭਜੰਗ, ਭਜੰਗ ਕਿਹਨੂੰ ਕਹਿੰਦੇ? ਸੱਪ ਨੂੰ। ਉਹ ਸੱਪ ਦਾ ਉਹਦਾ ਵੀ ਟਹਿਲ ਹੁੰਦਾ ਕਿ ਨਹੀਂ ਹੁੰਦਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਉਹ ਜੀ ਦਲੇਰੀ, ਉਹ ਜੀ ਤੇਜੀ ਤੇ ਉਹ ਜੀ ਪ੍ਰਿਆਮਤਾ, ਉਹ ਜਿਹਾ ਵੱਡਾ ਦਿਲ ਮੈਂ ਤੇਰੇ ਇੱਕੋ ਵਿੱਚ ਹੀ ਸਾਰਾ ਕੁਝ ਭਰ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿਸੇ ਕਿਹਾ, ਮਹਾਰਾਜ ਜੀ ਆਪਣੀ ਵੰਸ਼ ਦੇ ਵਿੱਚੋਂ ਇੱਕ ਪੁੱਤ ਤੇ ਰੱਖ ਦੇ। ਮਹਾਰਾਜ ਕਹਿੰਦੇ ਇੱਕੋ ਹੀ ਰੱਖਿਆ, ਬਾਕੀ ਸਾਰੇ ਲੇਖੇ ਲਾ ਤੇ ਇੱਕੋ ਹੀ ਰੱਖਿਆ। ਉਹ ਕਿਹੜਾ? ਮਹਾਰਾਜ ਕਹਿੰਦੇ ਪੰਚਮ ਖਾਲਸਾ ਸਤਿਗੁਰ ਪੂਰਾ। ਬਾਬਾ ਦੀਪ ਸਿੰਘ ਸਾਹਿਬ ਜੀ ਵਰਗੇ ਪੰਚਮ ਖਾਲਸਾ ਸਤਿਗੁਰ ਪੂਰਾ। ਮਹਾਰਾਜ ਕਹਿੰਦੇ ਇਹ ਨਹੀਂ ਕਿ ਮੈਨੂੰ ਮੇਰੇ ਪੁੱਤਰ ਪਿਆਰੇ ਨਹੀਂ, ਸ਼੍ਰੀ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਪ੍ਰਿਯ, ਪਰ ਪੰਚਮ ਖਾਲਸਾ ਸਤਿਗੁਰ ਪੂਰਾ ਇਹ ਸੰਪੂਰਨ ਹੈ। ਇਹ ਇਹ ਉਹ ਅਕਾਲ ਪੁਰਖ ਦੀ ਕਿਰਪਾ ਨਾਲ, ਮਾਤ ਭਗਵਤੀ, ਪਿਤਾ ਅਕਾਲ ਪੁਰਖ, ਔਰ ਇਹ ਗੋਦ ਲਿਓ ਦੇ, ਇਹਨੂੰ ਗੋਦ ਲਿਆ ਅਕਾਲ ਪੁਰਖ ਵਾਹਿਗੁਰੂ ਜੀ ਨੇ, ਔਰ ਇਹਦੀ ਮਾਤਾ ਹੈ ਭਗਵਤੀ, ਭਗਵਤੀ ਭਗਉਤੀ, ਪ੍ਰਥਮ ਭਗਉਤੀ, ਇਹਨੂੰ ਮਾਂ ਮੰਨਿਆ। ਮਾਂ ਅਤੇ ਬਾਪੂ, ਸਾਨੂੰ ਪਿਓ ਮਿਲਿਆ ਕਲਗੀਧਰ ਵਰਗਾ ਸਿੰਘਾ, ਪਿਓ ਮਿਲ ਜਾਏ, ਪਿਓ ਮਿਲ ਜਾਏ ਕਲਗੀਧਰ ਵਰਗਾ, ਤੇ ਮਾਤਾ ਸਾਹਿਬ ਕੌਰ ਜੀ ਮਾਂ ਮਿਲ ਜਾਏ, ਉਹਨੇ ਹੋਰ ਕੀ ਲੈਣਾ ਉਹ ਜੱਗ ਉਤੋਂ, ਜਿਹਨੂੰ ਆਨੰਦਪੁਰ ਸ਼ਹਿਰ ਗਰਾ ਮਿਲ ਜਾਏ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਥਾਂ ਮਿਲ ਜਾਏ, ਪਿਓ ਮਿਲ ਜਾਏ ਕਲਗੀਧਰ ਵਰਗਾ। ਗੁਰੂ ਗੋਬਿੰਦ ਸਿੰਘ ਜੀ ਪਿਤਾ ਤੇ ਮਾਤਾ ਆਦਿ ਸ਼ਕਤੀ ਪੰਥ ਮਾਤਾ ਸਾਹਿਬ ਦੇਵ ਕੌਰ, ਭਾਗਾਂ ਵਾਲਿਓ ਗੁਰਸਿੱਖੋ, ਬੜੀਆਂ ਵੱਡੀਆਂ ਮਿਹਰਾਂ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰਮੁਖ ਪਿਆਰਿਓ ਅਜੀਤ ਸਿੰਘ ਅੱਜ ਵੀ ਜਿਉਂਦੇ ਨੇ। ਕਿੱਥੇ? ਮੇਰੇ ਖਾਲਸੇ ਦੇ ਵਿੱਚ। ਇਹ ਅਜੇਤ ਰਹਿਣ, ਅਜੀਤ ਸਿੰਘ ਜੀ ਇਹਨਾਂ ਤੋਂ ਕੁਰਬਾਨ ਕਰ ਦਿੱਤੇ, ਇਹ ਜੁਝਾਰੂ ਰਹਿਣ, ਜੁਝਾਰ ਸਿੰਘ ਜੀ ਵੀ ਇਹਨਾਂ ਦੇ ਵਿੱਚ ਹੀ ਸਮਾ ਗਏ ਨੇ, ਇਹ ਜ਼ੋਰਾਵਰ ਰਹਿਣ ਉਹ ਵੀ ਪੰਥ ਦੇ ਵਿੱਚ ਹੀ, ਇਹਨਾਂ ਦੀ ਹਰ ਮੈਦਾਨ ਤੇ ਹਰ ਦੀਵਾਨ ਫਤਿਹ ਰਹੇ। ਬਾਬਾ ਫਤਿਹ ਸਿੰਘ ਵੀ ਇਹਨਾਂ ਤੋਂ ਕੁਰਬਾਨ ਕਰ ਦਿੱਤੇ। ਹੈ ਕੋਈ ਦੁਨੀਆ ਤੇ ਹੋਰ? ਉਹ ਨਹੀਂ ਵੀਰੋ, ਆਪਣੀ ਵੰਸ਼ ਨੂੰ, ਆਪਣੀ ਸੰਤਾਨ ਨੂੰ ਹਰ ਇੱਕ ਨੇ ਪਿਆਰ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜਿਨ੍ਹਾਂ ਨੇ ਇੱਕੋ ਹੀ ਗੱਲ ਕਹੀ, ਪੰਥ ਵਸੇ ਮੈਂ ਉੱਜੜਾ, ਪੰਥ ਵਸਦਾ ਰਹੇ ਮੈਂ ਉੱਜੜ ਜਾਵਾਂ, ਮਨ ਚਾਓ ਘਨੇਰਾ ਆਓ। ਉਹ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਰ ਉਪਕਾਰ, ਕਿਉਂਕਿ ਹੋਲੇ ਤੇ ਮਹੱਲੇ ਦਾ ਦਿਹਾੜਾ ਆ ਰਿਹਾ। ਖਾਲਸਾ ਜੀ ਸਾਨੂੰ ਸਾਡੇ ਸਤਿਗੁਰਾਂ ਨੇ ਕੀ ਸਿਖਾਇਆ? ਮਹਾਰਾਜ ਕਹਿੰਦੇ ਔਰਨ ਕੀ ਬੋਲੀ, ਹੋਰਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਟੋਲੀਆਂ ਤੇ ਖਾਲਸੇ ਦਾ ਟੋਲਾ ਏ, ਲੋਕਾਂ ਦੀਆਂ ਘੋੜੀਆਂ ਤੇ ਸਿੰਘਾਂ ਦੇ ਅਰਾਕਾ ਸਿੰਘ, ਜੱਗ ਦੀ ਇਹ ਹੋਲੀ ਏ ਤੇ ਖਾਲਸੇ ਦਾ ਹੋਲਾ ਏ। ਔਰ ਇੱਕ ਵਿਦਵਾਨ ਲਿਖਦਾ, ਉਹ ਕਹਿੰਦਾ ਪੰਛੀ ਹੰਸ ਸਰੋਵਰੀ ਵਸਣ, ਬਾਗੀ ਮਸਤ ਮਮੋਲਾ, ਅੰਮ੍ਰਿਤਸਰ ਸਾਹਿਬ ਦੀ ਵਾਲੀ ਭਰਦੀ, ਦਾਲ ਰੋਟੀ ਘਰ ਦੀ ਤੇ ਕਹਿੰਦੇ ਉਹਨਾਂ ਦੀਵਾਲੀ ਸ਼੍ਰੀ ਅੰਮ੍ਰਿਤਸਰ ਦੀ। ਸੰਗਤ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਵਾਲੀ ਭਰਦੀ ਤੇ ਸ਼੍ਰੀ ਆਨੰਦਪੁਰ ਸਾਹਿਬ ਹੋਲਾ, ਉਹ ਆਨੰਦਾਂ ਦੀ ਪੁਰੀ ਦਾ ਦਿਹਾੜਾ ਹੋਲਾ ਮਹੱਲਾ, ਉਹਦੇ ਅਰਥ ਕੀ ਨੇ? ਔਰ ਕਲਗੀਧਰ ਜੀ ਨੇ ਕਿਹੜੀਆਂ ਮਿਹਰਾਂ ਕੀਤੀਆਂ? ਇੱਥੋਂ ਮੈਂ ਆਰੰਭ ਤਾਂ ਕਰਨ ਲੱਗਾ, ਆਓ ਉਹਦੀ ਪਾਵਰ, ਉਹ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਵੱਡੀ ਸ਼ਕਤੀ, ਉਹ ਗਿਣ ਮਿਣ ਵਿੱਚ ਨਹੀਂ ਆਈ, ਕੋਈ 14 ਕਲਾਂ ਤੇ ਕੋਈ 16 ਕਲਾਂ, ਮੇਰਾ ਸਤਿਗੁਰੂ ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੁਝ ਨਹੀਂ ਲਿਖੋਇਆ। ਖਾਲਸਾ ਜੀ ਆਓ ਵਾਹਿਗੁਰੂ ਗੁਰਮੰਤਰ ਦਾ ਗਰਜ ਕੇ ਸਿਮਰਨ ਕਰੀਏ। ਆਹ ਜਿਹੜਾ ਵੇਲਾ ਹੀ ਨਾ ਇਹ ਆਇਆ ਸਿਮਰਨ ਦਾ, ਇਸ ਵੇਲੇ ਜਿਹੜਾ ਜਾਗਦਾ ਹੀ ਨਾ ਇਹ ਯਾਦ ਰੱਖਿਓ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਇਸ ਵੇਲੇ ਜਾਗਣ ਵਾਲਾ ਉਹ ਕਦੇ ਖਾਲੀ ਨਹੀਂ ਰਹਿ ਸਕਦਾ, ਤੇ ਵੀ ਚੇਤੇ ਰੱਖੀਏ ਸੰਗਤ ਜੀ। ਰਾਤ ਨੂੰ ਜਾਗਣਾ ਬੜਾ ਹੀ ਔਖਾ, ਕਹਿੰਦੇ ਜਾਗਦਾ ਕੋਈ ਪਹਿਰੇਦਾਰ ਰਾਤੀ, ਜਾਂ ਕੋਈ ਜਾਗੇ ਫਿਰ ਧੀ ਵਿਆਹੁਣ ਵਾਲਾ,
ਜਾਂ ਕੋਈ ਜਾਗਦਾ ਦੁਖੀਆ ਬੀਮਾਰ ਰਾਤੀ, ਜਾਂ ਕੋਈ ਜਾਗਦਾ ਕਿਸੇ ਦੀ ਯਾਦ ਅੰਦਰ, ਜਾਂ ਫਿਰ ਜਾਗਦਾ ਕਿਸੇ ਦਾ ਪਿਆਰ ਰਾਤੀ, ਉਹ ਅਲੀ ਹੈਦਰਾ ਸੌ ਗਈ ਸਭ ਦੁਨੀਆ ਪਰ ਜਾਗਦਾ ਹੈ ਪਰਵਤਗਾਰ ਰਾਤੀ। ਆਓ ਖਾਲਸਾ ਜੀ। ਪਰ ਮਹਾਰਾਜ ਸੱਚੇ ਪਾਤਸ਼ਾਹ ਤੇ ਮਹਾਰਾਜ ਦੇ ਪਿਆਰੇ ਕਹਿੰਦੇ ਜਾਗ ਕੇ ਹੰਕਾਰ ਵੀ ਨਹੀਂ ਕਰਨਾ, ਇਹ ਨਹੀਂ ਵੀ ਮੈਂ ਤੇ ਜਾਗਦਾ ਰਿਹਾ ਜੀ, ਮੇਰੀ ਤੇ ਕਮਾਈ ਬੜੀ ਵੱਡੀ ਹੋ ਗਈ ਆ। ਉਹ ਫਿਰ ਬਾਬਾ ਬੁੱਲੇ ਸ਼ਾਹ ਉਹ ਕਹਿੰਦਾ ਰਾਤੀ ਜਾਗੇ ਕਰੇ ਇਬਾਦਤ, ਰਾਤ ਨੂੰ ਜਾਗਣ ਕੁੱਤੇ ਤੈਥੋਂ ਉੱਤੇ, ਸਾਰੀ ਰਾਤੀ ਪਹਿਰਾ ਦਿੰਦੇ, ਸਾਰੀ ਰਾਤ ਉਹ ਪਹਿਰਾ ਦਿੰਦੇ, ਦਿਨੇ ਜਾ ਰੂੜੀ ਬਣਾ ਵਿੱਚ ਸੁੱਤੇ ਤੈਥੋਂ ਉੱਤੇ। ਓਏ ਮਾਲਕ ਦਾ ਦਰ ਕਦੇ ਨਹੀਂ ਛੱਡਦੇ, ਆਪਣੇ ਮਾਲਕ ਦਾ ਦਰ ਕਦੇ ਨਹੀਂ ਛੱਡਦੇ, ਐ ਤੇ ਨਹੀਂ ਕਰਦੇ ਕਦੇ ਇਸ ਦਰ ਤੇ ਕਦੇ ਉਸ ਦਰ, ਉਹ ਆਪਣੇ ਮਾਲਕ ਦਾ ਦਰ ਕਦੇ ਨਹੀਂ ਛੱਡਦੇ, ਭਾਵੇਂ ਸੌ ਸੌ ਮਾਰੇ ਜੁੱਤੇ ਤੈਥੋਂ ਉੱਤੇ। ਉੱਠ ਬੁੱਲਿਆ ਉੱਠ, ਨਾਮ ਤੇ ਹਾਲਾ ਨਹੀਂ ਤਾਂ ਬਾਜ਼ੀ ਲੈ ਗਿਆ ਕੁੱਤੇ ਉਹ ਤੈਥੋਂ ਉੱਤੇ। ਜਪ ਲਾ ਨਾ, ਆਓ ਫਿਰ ਜਪੀਏ। ਇੱਕੋ ਵਾਰੀ ਅਸੀਂ ਤਕਲੀਫ ਦੇਣੀ, ਅਸੀਂ ਇਹ ਥੋੜੀ ਘੜੀ ਕੁ ਮਗਰੋਂ ਬੋਲੋ ਜੀ ਵਾਹਿਗੁਰੂ, ਉਹ ਤੇ ਤੁਹਾਡੀ ਆਪਣੀ ਮਰਜ਼ੀ, ਜਪੀ ਚੱਲੋ, ਅਸੀਂ ਤੇ ਇੱਕੋ ਹੀ ਵਾਰੀ ਕਹਿਣਾ ਤੇ ਬਾਕੀ ਕੰਮ ਫਿਰ ਸਾਡਾ। ਆਓ ਖਾਲਸਾ ਜੀ, ਪਿਆਰੇ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ, ਸਮੁੱਚੇ ਸ਼ਹੀਦਾਂ ਨੂੰ, ਮਰੀਦਾਂ ਨੂੰ, ਪਿਆਰਿਆਂ ਨੂੰ, ਸਚਿਆਰਿਆਂ ਨੂੰ, ਨਿਹੰਗ ਸਿੰਘਾਂ ਨੂੰ, ਭੁਚੰਗ ਸਿੰਘਾਂ ਨੂੰ, ਪੰਜ ਪਿਆਰੇ, ਪੰਜ ਵੀਰ, 40 ਮੁਕਤੇ, ਹਠੀ ਸਿੰਘ, ਜੱਪੀ ਸਿੰਘ, ਤੱਪੀ ਸਿੰਘ ਔਰ ਗੁਪਤ ਸ਼ਹੀਦ ਸਿੰਘ, ਉਹਨਾਂ ਨੂੰ ਫਤਿਹ ਕਜਾਓ। ਆਖੋ ਸਾਰੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੁਣੋ ਖਾਲਸਾ ਜੀ, ਇਹ ਦੇਸ਼ ਦੇ ਅੰਦਰ ਜਿਹੜੇ ਦਿਨ ਤਿਉਹਾਰ ਮਨਾਏ ਜਾਂਦੇ ਨੇ ਉਦਾਂ ਹੀ ਮਨਾਓ, ਪਰ ਉਹਨਾਂ ਨੂੰ ਬਦਲੋ। ਦੁਸਹਿਰੇ ਦਾ ਦਿਹਾੜਾ ਆਉਂਦਾ, ਤੁਹਾਨੂੰ ਸ਼ਸਤਰ ਬਖਸ਼ੇ ਨੇ ਅਸੀਂ ਸ਼ਸਤਰ, ਇਹ ਸਰਬ ਲੋਕ ਹੀ ਰੱਛਾ ਹਮ ਨੇ, ਇਹਨਾਂ ਸਰਬ ਲੋਕ ਦੇ ਸ਼ਸਤਰਾਂ ਨੂੰ ਦੁਸਹਿਰੇ ਵਾਲੇ ਦਿਨ ਕੱਢੋ, ਇਹਨਾਂ ਦੀ ਸੇਵਾ ਲੁੱਟੋ, ਇਹਨਾਂ ਨੂੰ ਪੂਜੋ, ਕਿਉਂਕਿ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਆਰਤੀ ਸਹਿਬ ਸਰੋਹੀ ਸਹਿਤੀ ਯਹ ਹਮਾਰੇ ਪੀਰ। ਬਾਬਾ ਦੀਪ ਸਿੰਘ ਸਾਹਿਬ, ਅੱਜ ਤੇ ਹਰ ਚੀਜ਼ ਦੇ ਉੱਤੇ ਕਿੰਤੂ ਪਰੰਤੂ ਚੱਲੀ ਜਾਂਦਾ ਨਾ। ਖਾਲਸਾ ਜੀ, ਸਵਾ ਮਣ ਦਾ ਕਮਰ ਕੱਸਾ ਸੀ, ਸਵਾ ਮਣ, ਸਵਾ ਮਣ ਪਤਾ ਕਿੰਨਾ ਹੁੰਦਾ? 50 ਕਿਲੋ, 50 ਕਿਲੋ ਬਾਬਾ ਜੀ ਦੇ ਸ਼ਾਸਤਰਾ ਕਮਰ ਕੱਸੇ ਵਿੱਚ ਰਹਿੰਦੇ। ਕਈ ਹੁਣ 18 ਸੇਰ ਨੂੰ 50 ਕਿਲੋ ਨਾ ਬਣਾਈ ਜਾਂਦੇ ਆ, ਪਤਾ ਕੀ ਗੱਲ ਹੋ ਗਈ। ਅੱਜ ਬੰਦਾ ਇਹ ਸੋਚ ਰਿਹਾ ਵੀ ਜੇ ਮੈਂ ਨੀ ਨਾ ਕੁਝ ਕਰਨ ਜੋਗਾ ਤੇ ਉਹ ਵੀ ਕੁਝ ਕਰਨ ਜੋਗੇ ਨਹੀਂ ਸਨ। ਓਏ ਉਹ ਪਾਵਰਫੁਲ ਰੂਹਾਂ ਨੇ, ਆਪਣੇ ਆਪ ਨੂੰ ਉਹਨਾਂ ਦੇ ਵਰਗਾ ਨਾ ਬਣਾ, ਚੇਤੇ ਰੱਖ। ਓਏ ਸਤਿਗੁਰੂ ਚਾਹਵੇ ਉਹ ਮੁਰਦਿਆਂ ਦੇ ਕੋਲੋਂ ਵੀ ਖੰਡੇ ਖੜਕਾ ਸਕਦਾ, ਮੇਰਾ ਸਤਿਗੁਰੂ ਚਾਹਵੇ ਉਹ ਕੀੜੀਆਂ ਕੋਲੋਂ ਹਾਥੀ ਮਰਵਾ ਸਕਦਾ, ਉਹਦੀ ਤਾਕਤ ਬੜੀ ਵੱਡੀ। ਜੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਕੋਈ ਆਕਾਸ਼ ਦੇ ਤਾਰੇ ਗਿਣ ਲੇਗਾ ਮਹਾਰਾਜ, ਜਿੰਨੇ ਤੁਸੀਂ ਤਾਰੇ ਨਹੀਂ ਗਿਣੇ ਜਾਣੇ। ਵਿਦਵਾਨ ਕਹਿੰਦਾ ਉਹਦੇ ਚੋਜ ਲਿਖਣੇ ਤੇ ਪਿੰਨ ਚਾਹੀਦਾ, ਪਿਆਰ ਵਾਲਾ ਉੱਥੇ ਨਹੀਂ ਕੰਮ ਦੂਜੇ ਪਰੇ ਤੇ ਸਿਆਹੀ ਦਾ, ਦੱਸਾਂ ਕੀ ਹਵਾਲੇ ਉਹਦੇ ਕੌਤਕਾਂ ਨਰਾਲਿਆਂ ਦੇ, ਕਿਸੇ ਪਾਸੇ ਤੇਗ ਲੈ ਕੇ ਆਖੇ ਆਸੀਸ ਚਾਹੀਦਾ, ਝੀਰਾਂ ਜੱਟਾਂ ਛਿੰਬੀਆਂ ਨੂੰ ਖੰਡੇ ਵਾਲੀ ਪੌਲ ਦੇ ਕੇ ਬੰਦ ਕੀਤਾ ਰੌਲਾ ਉੱਚ ਨੀਚ ਦੀ ਮਨਾਹੀਦਾ, ਖੰਡੇ ਵਾਲੀ ਦਾਤਰੀ ਨੇ ਜਰਾ ਤੋਂ ਵੱਢ ਦਿੱਤਾ ਛੱਡਿਆ ਨਾ ਬੂਟਾ, ਸੁੱਛਾ ਦੀ ਪਲਾਹੀਦਾ, ਕਿਤੇ ਸੋਹਦਾ ਨੀਲਾ, ਕਿਤੇ ਸੋਹਦਾ ਪ੍ਰਸਾਦੀ ਹਾਥੀ, ਕਿਤੇ ਸੋਹੇ ਬਾਸ ਠਾਠ ਸ਼ੈਨ ਸ਼ਾਹੀਦਾ, ਕਿਤੇ ਉਹ ਦੀਵਾਨ ਵਿੱਚ ਕਵੀਆਂ ਦਾ ਮਾਣ ਤੋੜੇ, ਇੱਕੋ ਹੀ ਸ਼ਰਾ ਕੇ ਛੰਦ ਧੰਨਾ ਸਿੰਘ ਕਾਹੀਦਾ, ਤੇ ਕਿਤੇ ਸਾਨੂੰ ਦਿਸਦਾ ਏ ਖੜਾ ਹੁਸ਼ਿਆਰਪੁਰ ਬੱਧਾ ਚੀਰਾ ਲਾਲ, ਕੀਤਾ ਏ ਸਿਪਾਹੀ ਦਾ, ਤੇ ਕਿਤੇ ਮਾਛੀ ਵਾੜੇ ਵਿੱਚ ਫਿਰਦਾ ਸੀ ਨੰਗੇ ਪੈਰੀ, ਸਭ ਕੁਛ ਛੱਡ ਸਵਾਂਗ ਧਾਰਿਆ ਸੀ ਰਾਹੀ ਦਾ, ਤੇ ਕਿਤੇ ਹਰਕਾਰੇ ਪਾਸੋਂ ਬੱਚਿਆਂ ਦਾ ਹਾਲ ਪੁੱਛੇ। ਦੱਸ ਬਈ ਉਹ ਨੂਰਿਆ, ਦੱਸ ਮੇਰੇ ਲਾਲਾਂ ਦੀ ਖਬਰ ਸੁਣਾ ਦੇ। ਉਹਨੇ ਜਦੋਂ ਕਿਹਾ ਨਾ ਸ਼ਹੀਦ ਹੋ ਗਏ, ਮਹਾਰਾਜ ਕਹਿੰਦੇ ਫਿਰ ਰੋਂਦਾ ਕਿਉਂ ਆ? ਉਹਨਾਂ ਨਿੱਕੀਆਂ ਢੋਲ ਸਿਪਾਹੀਆਂ ਨੇ ਮੇਰੀ ਰੱਖ ਲਈ ਸਰਦਾਰੀ, ਸਿਪਾਹੀਆਂ ਨੇ
ਮੇਰੀ ਰੱਖ ਲਈ ਸਰਦਾਰੀ ਏ ਪਰ ਉਹਨਾਂ ਬੱਚਿਆਂ ਨਾਲੋਂ ਸੱਚ ਸਮਝੋ ਆ ਸਿੱਖੀ ਮੈਨੂੰ ਪਿਆਰੀ ਏ ਖਾਲਸਾ ਜੀ ਖਾਲਸਾ ਜੀ ਕਿਤੇ ਹਰਕਾਰੇ ਪਾਸੋਂ ਬੱਚਿਆਂ ਦਾ ਹਾਲ ਪੁੱਛੇ ਪੁੱਟੀ ਜੜ ਆਖ ਬੂਟਾ ਪੁੱਟਦਾ ਏ ਤੇ ਕਿਤੇ ਪਰਿਵਾਰ ਛੱਡ ਸਾਨੂੰ ਪਿਆ ਦੱਸਦਾ ਸੀ ਇਸ ਤਰ੍ਹਾਂ ਭਾਰ ਸਿਰੇ ਆਪਣੇ ਤੋਂ ਆਵੇ ਨਾ ਸਮਝ ਜਦੋਂ ਪੁੱਛਿਆ ਪਿਆਰ ਨਾਲ ਕਹਿੰਦੇ ਬਸ ਚੁੱਪ ਕੋਮਲਾ ਜਵਾਬ ਆਇਆ ਮਾਈ ਦਾ ਲਓ ਉਹ ਮਾਈ ਦਾ ਇੱਕ ਨਗਮਾ ਇੱਕ ਬਾਬਾ ਜੀ ਦਾ ਤੇ ਇੱਕ ਫਿਰ 20ਵੀਂ ਸਦੀ ਦੇ ਮਰਦ ਦਾ ਉਹ ਜੋ ਦੋਏ ਨਗਮੇ ਉਹ ਆਪ ਜੀ ਦੇ ਨਾਲ ਮੈਂ ਸਾਂਝੇ ਕਰਾਂ ਆਓ ਭਾਗਾਂ ਵਾਲਿਓ ਪ੍ਰੇਮ ਵਿੱਚ ਬੈਠੇ ਬਸ ਥੋੜਾ ਜਿਹਾ ਸਮਾਂ ਦੋ ਘੰਟੇ ਨਾ ਸਮਝ ਲਓ ਐਵੇਂ ਤੇ ਡਰਾ ਤਾ ਗੁਰਮ ਪਿਆਰੇ ਨੇ ਭਾਈ ਸਾਹਿਬ ਹਰਾਂ ਇਹ ਨਾ ਆਖਿਓ ਵੀ ਅੱਗੇ ਇੰਨਾ ਸਮਾਂ ਹੋ ਗਿਆ ਤੇ ਹੁਣ ਦੋ ਕਿੰਨੀ ਘੜੀ ਗਈ ਬੜੀ ਆ ਮਹਾਰਾਜ ਕਿਰਪਾ ਕਰੇ ਖਾਲਸਾ ਜੀ ਉਹ ਮਹਾਰਾਜ ਦੀ ਰਹਿਮਤ ਵਰਤ ਜਾਏ ਉਹ ਤੇ ਇੱਕ ਛੇਨੀ ਬੜੀ ਆ ਉਹ ਕਿਹਾ ਨਾ ਸਾਡੇ ਉਸਤਾਦਾਂ ਨੇ ਲੱਥਾ ਕੀਤਾ ਮਹਾਰਾਜ ਜੀ ਵੀ ਕਹਿੰਦੇ ਨੇ ਮਹਾਰਾਜ ਕਹਿੰਦੇ ਜਿਹੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ ਤਿਸ ਠਾਕੁਰ ਕਹੋ ਰੱਖ ਮਨ ਮਾਹੇ ਏਕ ਘੜੀ ਆਦੀ ਘੜੀ ਆਦੀ ਹੁਫਨ ਆਦ ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ ਸੰਗਤ ਜੀ ਇਹ ਸੱਚ ਹੈ ਸੁਣਿਓ ਲੱਥਾ ਉਹ ਕਹਿੰਦਾ ਜਿਹਦੀ ਰਹਿਮਤ ਦਾ ਸਦਕਾ ਤੂੰ ਦੋਏ ਬੇਲੇ ਭੋਜਨ ਛੱਤੀ ਪ੍ਰਕਾਰ ਦੇ ਖਾ ਰਿਹਾ ਏ ਜਿਹਦੇ ਬਖਸ਼ੇ ਇਸਤਰੀ ਧੀਆਂ ਪੁੱਤਰ ਸੋਹਣ ਗ੍ਰਸਥ ਵਿੱਚ ਜੀਵਨ ਬਿਤਾ ਰਿਹਾ ਏ ਜਿਹਦੇ ਬਖਸ਼ੇ ਆ ਸੋਹਣੇ ਸਰੀਰ ਉੱਤੇ ਤਰ੍ਹਾਂ ਤਰ੍ਹਾਂ ਦੇ ਇਤਰ ਸੈਂਟ ਲਗਾ ਰਿਹਾ ਏ ਜਿਹਦੀ ਬਖਸ਼ੇ ਹੋਈ ਦੌਲਤ ਨਾਲ ਬੈਂਕ ਭਰ ਕੇ ਵੱਡੇ ਵੱਡੇ ਮਹੱਲ ਬਣਾ ਰਿਹਾ ਏ ਕੋਮਲ ਕਾਫਲਾ ਓਏ 24 ਘੰਟਿਆਂ ਚੋਂ 24 ਕੁ ਮਿੰਟ ਤਾਂ ਉਹਨੂੰ ਧਿਆ ਲਿਆ ਕਰ 24 ਕਿਤੇ ਬਣਦੇ ਹੀ ਆ ਇਹ ਘੜੀ ਆਧੀ ਘੜੀ 24 ਨਹੀਂ 12 ਅੱਧੀ ਹੋ ਗਈ ਉਹ ਚੱਲ 6 ਹੀ ਸਹੀ ਇਹ ਥੋੜੀ ਬਹੁਤੀ ਤੇ ਜੀਵ ਹਿਲਾ ਲਿਆ ਕਰ ਜਦੋਂ ਕਿਸੇ ਨੂੰ ਨਿੰਦਣਾ ਹੋਵੇ ਨਾ ਪਟਰ ਪਟਰਾ ਕੈਂਚੀ ਵਾਂਗੂ ਚੱਲਦੀ ਆ ਤੇ ਜਦੋਂ ਉਸਤਤ ਕਰਨੀ ਹੋਵੇ ਹੈ ਫੇ ਕਹਿੰਦੇ ਜੀ ਆਖਣ ਔਖਾ ਸਾਚਾ ਨਾ ਪਰ ਇੱਕ ਯਾਦ ਰੱਖਿਓ ਇਧਰ ਉਧਰ ਦੁਨੀਆ ਬੜੀ ਫਿਰਦੀ ਹੋਊ ਇਹ ਬਿਨਾਂ ਭਾਗਾਂ ਤੋਂ ਇੱਥੇ ਆ ਕੇ ਨਹੀਂ ਬਹਿ ਸਕਦਾ ਇੱਕ ਗੱਲ ਆਪ ਜੀ ਨੂੰ ਪ੍ਰੇਮ ਦੀ ਸੁਣਾਵਾਂ ਕੋਈ ਮਾਈ ਸੀ ਮਾਈ ਸੀ ਅੜਬ ਸੰਤ ਕਹਿੰਦੇ ਚੰਗਾ ਵੀ ਬਚਨ ਕੋਰੇ ਅਸੀਂ ਚੱਲੇ ਹੁਣ ਸੱਚਖੰਡ ਨੂੰ ਕਹਿੰਦੀ ਸਾਧਾ ਤੇਰੀ ਲੱਤਾਂ ਨੂੰ ਰੱਸਾ ਨਾ ਪਾ ਲੂ ਮੈਂ ਏਦਾਂ ਨੀ ਮੈਂ ਜਾਣ ਦਿੰਦੀ ਮੈਂ ਵੀ ਨਾਲ ਹੀ ਜਾਣਾ ਬਾਬਾ ਜੀ ਹਮ ਵੀ ਸਾਥ ਚਲੇਂਗੇ ਕਹਿੰਦੇ ਏਦਾਂ ਕਿੱਦਾਂ ਬਈ ਤੇਰੇ ਕਰਮਾਂ ਵਿੱਚ ਹੈ ਨੀ ਕਹਿੰਦੀ ਕਿੱਦਾਂ ਹੈ ਨੀ ਫਿਰ ਜੇ ਮੇਰਿਆਂ ਵਿੱਚ ਨੀ ਮੈਂ ਤੈਨੂੰ ਵੀ ਨੀ ਵੜਨ ਦਿੰਦੀ ਉਹ ਮਹਾਂਪੁਰ ਕਹਿੰਦੇ ਚੰਗਾ ਫਿਰ ਬਬਾਨ ਆਏਗਾ ਉਹਦਾ ਭਾਵਾ ਫੜ ਲਈ ਸੰਗਤ ਜੀ ਸਮਝਾਉਣ ਵਾਸਤੇ ਦ੍ਰਿਸ਼ਟਾਂਤ ਹੀ ਹੁੰਦੇ ਆ ਹੁਣ ਬਬਾਨ ਆ ਗਿਆ ਬਬਾਨ ਉੜਿਆ ਤੇ ਮਾਈ ਨੇ ਪਾ ਲਿਆ ਘੁੱਟ ਕੇ ਪਾਵੇ ਨੂੰ ਹੱਥ ਹੁਣ ਉੜੀ ਜਾਂਦੀ ਆ ਕੋਲੋਂ ਦੀ ਦੂਸਰਾ ਕੋਈ ਲੰਘਣ ਲੱਗਾ ਕਹਿੰਦਾ ਬੱਲੇ ਬੱਲੇ ਧਨ ਧਨ ਸੰਤ ਧਨ ਸੰਤਾਂ ਦੀ ਕਮਾਈ ਸੰਤ ਆਪ ਤੇ ਤਰਈ ਸੰਤਾਂ ਨੇ ਮਾਈ ਵੀ ਤਰਾਈ ਤੇ ਹੁਣ ਮਾਈ ਨੇ ਸੋਚਿਆ ਵੀ ਇਹ ਤੇ ਸਾਧ ਦੇ ਹੀ ਨੰਬਰ ਬਣਾ ਕਹਿੰਦੀ ਸੁਣੋ ਭਾਈ ਇਹ ਮਾਈ ਐਵੇਂ ਨੀ ਤਰੀ ਆ ਜਿਹੜੇ ਸਾਧ ਨੂੰ ਕਹਿੰਦਾ ਇਹਦੀ ਧਨ ਕਮਾਈ ਇਹਨੇ ਕੀਤੀ ਉਹ ਕਮਾਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਇਹਨੂੰ ਜਦੋਂ ਇਹ ਬੰਦਗੀ ਕਰਦਾ ਸੀ ਇੰਨੀ ਇੰਨੀ ਮੱਖਣੀ ਮੈਂ ਹੀ ਖਵਾਈ ਉਹ ਜਦੋਂ ਇੰਨੀ ਇੰਨੀ ਕਿਹਾ ਨਾ ਤੇ ਉਹ ਹੱਥ ਛੁੱਟ ਗਏ ਤੇ ਮਾਈ ਥੱਲੇ ਬਿਨਾਂ ਭਾਗਾਂ ਤੋਂ ਥੋੜੀ ਇੱਥੇ ਕੋਈ ਆਜੂ ਵੱਡ ਭਾਗੀ ਵੱਡ ਭਾਗੀ ਹਰ ਸੰਗਤ ਪਾਵੇ ਜੀ ਭਾਗਹੀਣ ਝੋਟਾ ਖਾਵੇ ਸੰਗਤ ਜੀ ਬਿਨ ਭਾਗਾਂ ਸੰਗ ਨਾ ਲੱਭੇ ਬਿਨ ਸੰਗਤ ਮੈਲ ਤ੍ਰਿਜਿਆ ਜੀਓ ਬਿਨਾਂ ਭਾਗਾਂ ਤੋਂ ਮੈਲ ਭਰਪੂਰ ਪਹਿਲਾਂ ਹੀ ਬਣੀ ਏ ਹੋਰ ਚੜ ਜਾਏਗੀ ਆਓ ਉਸ ਮੈਲ ਨੂੰ ਲਾਉਣ ਦਾ ਯਤਨ ਕਰ ਰਹੇ ਹਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਅੱਜ ਵੀ ਖਾਲਸਾ ਜੀ ਕੋਈ ਕਹਿੰਦਾ ਹਮਾਰਾ ਦੇਸ਼ ਕੋਈ ਕਹਿੰਦਾ ਮੈਂ ਪ੍ਰਧਾਨ ਮੰਤਰੀ ਕੋਈ ਇੱਥੇ ਬਣ ਗਿਆ ਰਾਸ਼ਟਰਪਤੀ ਕੋਈ ਬਣ ਗਿਆ ਇਸ ਦੇਸ਼ ਦਾ ਬਾਪੂ ਤੇ ਜਿਹਨੂੰ ਬਣਾਉਣਾ ਸੀ ਉਹਨੂੰ ਬਣਾਇਆ ਕੋਈ ਨੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਸੱਚ ਸੁਣਿਓ ਉਹ ਕਹਿੰਦੇ ਛਾਏ ਜਾਤੀ ਏਕਤਾ ਅਨੇਕਤਾ ਬਲਾਏ ਜਾਤੀ ਹੋਵਤੀ ਕੁਚੀਲਤਾ ਇਬਨ ਕੁਰਾਨ ਕੀ ਪਾਪ ਹੀ ਪਰਪੱਕ ਜਾਤੇ ਧਰਮ ਤਸਾਕ ਜਾਤੇ ਵਰਨ ਕਰਕ ਜਾਤੇ ਸਹਿਤ ਵਿਧਾਨ ਕੀ ਦੇਵੀ ਦੇਵ ਦੇਹੁਰੇ ਸੰਤੋਖ ਸਿੰਘਾ ਦੂਰ ਹੋਤੇ ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ ਓਏ ਮੂਰਤੀ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ ਹੁਣ ਸੁਣ ਲਾਲਾ ਦੌਲਤ ਰਾਏ ਜੀ ਕੱਟੜਾਰੀਆ ਸਮਾਜੀ ਬੇਸ਼ੱਕ
ਉਹਨਾਂ ਜਿਹੜੀ ਕਿਤਾਬ ਲਿਖੀ ਹੈ ਇੱਕ ਇਨਸਾਨ ਜਿਹਾ ਹੀ ਮਹਾਰਾਜ ਨੂੰ ਸਮਝਿਆ, ਪਰ ਉਹਨਾਂ ਨੂੰ ਵੀ ਸੱਚ ਲਿਖਣਾ ਪਿਆ। ਉਹ ਵੀ ਲਿਖਦੇ ਨੇ, ਕਹਿੰਦੇ ਹਿੰਦ ਵਾਸੀਓ ਸੁਣਿਓ, ਜੇ ਨਾ ਗੁਰਦਸਮੇਸ਼ ਹੁੰਦਾ ਤੇ ਆਦੇਸ਼ ਨਾ ਹੁੰਦਾ, ਆਦੇਸ਼ ਨਾ ਹੁੰਦਾ ਗੁਰਦਸਮੇਸ਼ ਨਾ ਹੁੰਦਾ, ਜੇ ਗੁਰਦਸਮੇਸ਼ ਨਾ ਹੁੰਦਾ। ਅੱਜ ਦੇਸ਼ ਹੈ ਨਾ, ਹੁਣ ਤੁਸੀਂ ਆਪ ਇਨਸਾਫ਼ ਕਰੋ। ਮੁਸਲਮਾਨ ਭਰਾ ਉਹ ਕਹਿੰਦਾ ਇਨਸਾਫ਼ ਕਰੇ ਜ਼ਮਾਨਾ ਦਿਲ ਮੇ ਤੋ ਯਕੀਨ ਹੈ, ਕਹਿ ਦੋ ਗੁਰੂ ਗੋਬਿੰਦ ਸਿੰਘ ਕਾ ਤੋ ਕੋਈ ਸਾਨੀ ਹੀ ਨਹੀਂ ਹੈ, ਕਲਗੀ ਵਾਲੇ ਵਰਗਾ ਕਿਹੜਾ। ਹੁਣ ਵੇਖੋ ਇਹ ਦੇਸ਼ ਦੇ ਵਿੱਚ ਹਕੂਮਤ ਹੈ ਮੁਗਲਾਂ ਦੀ, ਰੰਗੜਾਂ ਦੀ, ਗੁੱਜਰਾਂ ਦੀ, ਤੇ ਜਨੇਊ ਜਨੇਊ ਸਵਾ ਮਨ ਰੋਜ਼ ਲਾਉਂਦਾ ਰੰਗਾ। ਸੰਗਤ ਜੀ ਟੋਪੀਆਂ ਬੁਣ ਬੁਣ ਕੇ ਉਹ ਹਾਜੀਆਂ ਨੂੰ ਵੇਚ ਕੇ ਉਹਦੀ ਕਮਾਈ ਨਾਲ ਖਾਂਦਾ ਮਾਰਾ। ਕਹਿੰਦੇ ਸੁਣ ਰੰਗ ਸਾਹਿਬ, ਜ਼ਫਰਨਾਮੇ ਵਿੱਚ ਲਿਖਿਆ, ਕਹਿੰਦੇ ਸੁਣ ਤੂੰ ਆਪਣੇ ਆਪ ਨੂੰ ਧਰਮੀ ਕਹਿੰਦਾ, ਤੂੰ ਧਰਮੀ ਨੀ, ਤੂੰ ਬੇਈਮਾਨ ਓਏ, ਕਿਵੇਂ ਬੈਠਾ ਤਖਤ ਦੇ ਉੱਤੇ, ਆਪਣਿਆਂ ਦੇ ਖੂਨ ਦੇ ਨਾਲ ਤੇਰੇ ਹੱਥ ਰੰਗੇ ਹੋਏ ਨੇ, ਤੇ ਕੀ ਹੋ ਗਿਆ? ਚਿਹਾ ਸ਼ੁੱਧ ਕੇ ਚੂੰ ਬਚਕਾ ਕੁਛ ਤੇ ਚਾਰ ਕੇ ਬਾਕੀ ਬਮਾ ਦਸਤ ਪੇਚੀਤੇ ਮਾਰ। ਮਾਰਾ ਕਹਿੰਦਾ ਜਿਹੜਾ ਕੁੰਡਲੀਆ ਨਾ ਕੁੰਡਲੀਆ ਉਹ ਨੀ ਤੇਰੇ ਕੋਲੋਂ ਮਰਿਆ, ਇਹ ਨਾ ਮਰਨਾ ਹੀ ਆ, ਤੇਰੀਆਂ ਚੜਾ ਪੁੱਟ ਕੇ ਰੱਖ ਦੂ ਮੇਰਾ ਖਾਲਸਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨਾਂ ਨੇ ਜੋ ਕਿਹਾ ਖਾਲਸਾ ਜੀ ਉਹ ਕਰਕੇ ਵਿਖਾਇਆ। ਹਾਂ ਮੰਦਰ ਸ਼ਿਵਾਲਾ ਕੋਈ ਲੱਭਦਾ ਨਾ, ਦੇਖਣੇ ਨੂੰ ਉੱਠ ਜਾਂਦਾ ਹਿੰਦੂਆਂ ਦਾ ਨਾਮ ਹੀ ਜਹਾਨ ਤੋਂ, ਧਰਮ ਕਰਮ ਗੁੰਮ ਹੁੰਦੇ, ਏਦਾਂ ਸੰਸਾਰ ਵਿੱਚੋਂ ਤੀਰ ਗੁੰਮ ਹੁੰਦਾ ਜਿਵੇਂ ਛੁੱਟ ਕੇ ਕਮਾਨ ਚੋਂ ਝੁੱਲ ਜਾਂਦਾ ਝੰਡਾ, ਸਾਰੇ ਜੱਗ ਵਿੱਚ ਮੋਮਨਾ ਦਾ ਦਿਸਦਾ ਨਾ ਕੋਈ ਵੀ ਬਿਨਾਂ ਮੁਸਲਮਾਨ ਤੋਂ, ਟਿੱਕਾ ਬੋਧੀ ਚੰਚੂ ਅੱਜ ਮੂਲ ਨਾ ਨਜ਼ਰ ਆਉਂਦੇ, ਜੇ ਸਰ ਕਰਦੀ ਤੇਗ ਸਾਹਿਬ ਨਾ ਖਿੱਚਦੇ ਮਿਆਨ ਚੋਂ, ਜੇ ਕਲਗੀਆਂ ਵਾਲਾ ਤੇਗ ਨਾ ਖਿੱਚਦਾ ਤੇ ਅੱਜ ਇਸ ਦੇਸ਼ ਦੇ ਹਾਲਾਤ ਆ ਨਹੀਂ ਹੋਣੇ ਸੀ। ਆ ਵੇਖੋ ਕ੍ਰਿਸ਼ਨ ਜੀ ਜਿੱਥੇ ਜਨਮੇ ਨੇ ਉਹ ਤਿੰਨ ਹਿੱਸੇ ਮੁਸਲਮਾਨਾਂ ਨੇ ਦੱਬੇ ਹੋਏ, ਇੱਕ ਹਿੱਸਾ ਹਿੰਦੂ ਭਰਾਵਾਂ ਕੋਲ, ਤੇ ਰਾਮ ਜੀ ਜਿੱਥੇ ਜਨਮੇ ਉਹ ਜਨਮੇ ਰਾਮ ਤੇ ਮਸਜਿਦ ਉੱਥੇ ਬਣ ਗਈ ਬਾਬਰੀ ਮਸਜਿਦ, ਰੌਲੇ ਪੈਂਦੇ ਫਿਰਦੇ ਕਿ ਨਹੀਂ? ਉਹਨਾਂ ਨੇ ਹਰਿਮੰਦਰ ਸਾਹਿਬ ਦੀਆਂ ਨੀਹਾਂ ਵਿੱਚ ਵੀ ਬਰੂਦ ਭਰਿਆ, ਹਰਿਮੰਦਰ ਸਾਹਿਬ ਨੂੰ ਵੀ ਉਡਾਇਆ, ਪਰ ਉਸ ਵੇਲੇ ਜਾਗਦੀਆਂ ਜ਼ਮੀਰਾਂ ਵਾਲੇ ਸਿੰਘ ਸਾਹਿਬ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਉਹਦੇ ਚੌਥੇ ਜਥੇਦਾਰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਬਾ ਜੀ ਬਾਬਾ ਜੱਸਾ ਸਿੰਘ ਸਾਹਿਬ ਜੀ ਆਲੂਵਾਲੀਆ ਜੀ ਸਨ। ਖਾਲਸਾ ਜੀ ਜੋ ਵੀ ਇੱਧਰੋਂ ਉੱਧਰੋਂ ਧਨ ਮਾਲ ਇਕੱਠਾ ਹੁੰਦਾ ਉਹਨਾਂ ਕੋਲ ਚਾਦਰ ਵਿਛਾ ਕੇ, ਜੋ ਵੀ ਧਨ ਮਾਲ ਖਜ਼ਾਨਾ ਪੰਥ ਦੇ ਕੋਲ ਸੀ ਉਹਦੇ ਉੱਤੇ ਢੇਰੀ ਕਰ ਦਿੱਤਾ। ਆਦੇ ਕਿਲੇ ਫੇਰ ਬਣ ਜਾਣਗੇ, ਸਾਡੇ ਘਰ ਫੇਰ ਬਣ ਜਾਣਗੇ, ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਜੀ ਤਿਆਰ ਹੋਵੇਗਾ। ਇਹ ਉਹ ਹਰਿਮੰਦਰ ਸਾਹਿਬ ਜਿਹਦੇ ਉੱਤੇ ਮੁੜ ਕੇ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਚਾੜਿਆ। ਸਿੰਘ ਸਮੇਂ ਸਮੇਂ ਕੌਣ ਕਹਿੰਦਾ ਸਾਡੇ ਵੱਡਿਆਂ ਨੇ ਕੀਤਾ ਕੁਝ ਨਹੀਂ, ਉਹ ਜਿਹੜੀਆਂ ਤੇਗਾਂ ਉਹਨਾਂ ਨੇ ਮਾਰੀਆਂ ਉਹਨਾਂ ਤੇਗਾਂ ਦੇ ਸਦਕੇ ਹੀ ਅੱਜ ਸਿਰਾਂ ਤੇ ਦਸਤਾਰਾਂ ਸੌਂਧੀਆਂ ਨੇ, ਅੱਜ ਇਹ ਦੇਸ਼ ਦੇ ਵਿੱਚ ਮਾਣ ਦੇ ਨਾਲ ਫਿਰ ਰਹੇ ਹਾਂ। ਇਹ ਵੀ ਸੱਚਾਈ ਜੇ ਇਹ ਚੇਤੇ ਰੱਖਿਓ, ਗੱਲ ਪੱਕੀ ਜੇ ਸਦੀਆਂ ਤੋਂ ਦੁਨੀਆਂ ਦੀ ਰਾਜਨੀਤੀ ਸੋਚਦੀ ਰਹੀ ਐਸਾ ਕੋਈ ਤਰੀਕਾ ਸਿੱਖ ਜਿਹਦੇ ਨਾਲ ਹਾਰ ਜੇ, ਸਦੀਆਂ ਤੋਂ ਜਦੋਂ ਤੋਂ ਪੰਥ ਪ੍ਰਗਟ ਹੋਇਆ ਉਦੋਂ ਤੋਂ ਲੱਗੇ ਹੋਏ ਆ ਵੀ ਇਹਨਾਂ ਨੂੰ ਹਰਾਉਣਾ ਇਹਨਾਂ ਨੂੰ ਮਕਾਉਣਾ। ਜੇ ਕੋਈ ਐਜੂਕੇਸ਼ਨ ਦੇ ਅਦਾਰੇ ਸਾਡੇ ਅੱਗੇ ਆਏ ਨਾ, ਜਿੰਨਾ ਚਿਰ ਤੱਕ ਉਹਨਾਂ ਨੇ ਹਾਈਜੈਕ ਨਹੀਂ ਕਰ ਲਏ ਟੇਕੇ ਨਹੀਂ ਬੈਠੇ, ਜੇ ਕੋਈ ਹਸਪੀਟਲ ਵਧੀਆ ਅੱਗੇ ਆਏ ਜਿੰਨਾ ਚਿਰ ਤੱਕ ਉੱਥੇ ਆਪਣੇ ਬੰਦੇ ਕੁਛ ਬੈਠ ਕੇ ਬਾੜ ਨਹੀਂ ਦਿੱਤੇ ਉਹਨਾਂ ਚਿਰ ਟੇਕੇ ਨਹੀਂ ਬਹਿੰਦੇ। ਸਿੰਘ ਤੂੰ ਭੋਲਾ ਏ, ਹਾਂ ਭੋਲਾ ਹੈ ਪਰ ਮੀਸਣਾ ਨਹੀਂ, ਓਏ ਮੀਸਣੇ ਬੰਦੇ ਦੋਗਲੇ ਬੰਦੇ ਚੰਗੇ ਨਹੀਂ ਹੁੰਦੇ, ਪਿਆਰ ਵਾਲੇ ਮੁਹੱਬਤ ਵਾਲੇ, ਤੈਨੂੰ ਸੱਚੇ ਪਾਤਸ਼ਾਹ ਨੇ ਸ਼ੁਭ ਗੁਣ ਦਿੱਤੇ ਨੇ। ਇਹ ਸੱਚਾਈ ਜੇ ਸਦੀਆਂ ਤੋਂ ਦੁਨੀਆਂ ਦੀ ਰਾਜਨੀਤੀ ਸੋਚਦੀ ਰਹੀ ਐਸਾ ਕੋਈ ਤਰੀਕਾ ਸਿੱਖ ਜਿਹਦੇ ਨਾਲ ਹਾਰ ਜੇ, ਪਰ ਕਿਹਦੇ ਵਿੱਚ ਹਿੰਮਤ ਸੀ ਖੰਡੇ ਵਿੱਚੋਂ ਜੰਮਿਆਂ ਨੂੰ ਅੱਖ ਵਿੱਚ ਅੱਖ ਪਾ ਕੇ ਸਿੱਧਾ ਲਲਕਾਰ ਦੇ, ਸਿੱਧਾ ਅੱਖ 'ਚ ਅੱਖ ਪਾ ਕੇ ਲਲਕਾਰਨ ਵਾਲਾ ਕਿਹੜਾ ਜੰਮਿਆ ਹੋਇਆ? ਇੱਥੇ ਦੇ ਕਾਬਲ ਕੰਧਾਰ ਤੱਕ ਝੰਡੇ ਚਲਾ ਤੇ, ਦਰਾ ਖੈਬਰ ਔਰ ਸਾਰਾ ਗੜੀ ਜਿਹਦੇ ਉੱਤੇ ਅੱਜ ਫਿਲਮਾਂ ਬਣਦੀਆਂ, 21 ਯੋਧੇ ਸੀ ਪੰਜਾਬਣ ਮਾਵਾਂ ਦੇ ਜੰਮੇ ਹੋਏ 21, ਉਹਨਾਂ ਨੇ 10,000 ਦੀਆਂ ਜੜਾਂ ਹਿਲਾ ਕੇ ਰੱਖਦੀਆਂ, ਉਹ ਵੀ ਕਹਿੰਦੇ ਕਹਾਉਂਦੇ ਪਠਾਣਾ ਦੀਆਂ। ਉਹ ਦੱਸੋ ਤੇ ਸਹੀ ਇਹ ਦੇਸ਼ ਕਿਹਨੇ ਬਚਾਇਆ? ਓਸ਼ੋ ਰਜਨੀਸ਼ ਜੀ, ਉਹ ਜਦੋਂ ਰੌਲਾ ਗੋਲਾ ਵਾਲਾ ਮੌਸਮ ਸੀ ਨਾ, ਉਹਨਾਂ ਕਿਹਾ ਹੋਇਆ ਸਿੱਖਾਂ ਨੂੰ ਨਾ ਮਾਰੋ, ਸਿੱਖਾਂ ਨੂੰ ਮਾਰੋਗੇ ਇਹ ਦੇਸ਼ ਮਰ ਜਾਣਾ, ਸਿੱਖਾਂ ਨੂੰ ਹਰਾਉਣਾ ਚਾਹੁੰਦੇ ਹੋ, ਓਏ ਇਹ ਸਿੱਖਾਂ ਨੇ ਨਹੀਂ ਹਰਨਾ, ਇਹ ਦੇਸ਼ ਹਰ ਜਾਣਾ, ਇਹਨਾਂ ਨੂੰ ਮਾਰੋ ਨਾ। ਔਰ ਖਾਲਸਾ ਜੀ ਅੱਜ ਵੀ ਵੇਖੋ
ਉਹੀ ਦੇਸ਼ ਹੈ ਤੇ ਉਹੀ ਪ੍ਰਧਾਨ ਮੰਤਰੀ ਜੀ ਨੇ ਜਿੱਦਣ ਸੀ 26 ਜਨਵਰੀ ਉਦਣ ਸਿੱਖ ਰੈਜੀਮੈਂਟ ਦਿਖਾਉਣ ਦੇ ਲਈ ਤਿਆਰ ਨਹੀਂ ਤੇ ਅੱਜ ਜਦੋਂ ਹਿੱਕਾਂ ਵਿੱਚ ਗੋਲੀਆਂ ਵੱਜਣੀਆਂ ਅੱਜ ਕਮਲਜੀਤ ਸਿੰਘ ਵਰਗੇ ਸਿੱਖ ਭਰਾ ਕੇ ਕੀਤੇ ਜਾ ਰਹੇ ਆ ਹੋਵੋ ਅੱਗੇ ਖਾਣ ਪੀਣ ਨੂੰ ਉਹ ਕਹਿੰਦੇ ਹੁੰਦੇ ਨਾ ਭਾਗ ਭਰੀ ਤੇ ਡਾਂਗਾ ਖਾਣ ਨੂੰ ਕੋਈ ਹੋਰ ਇੱਕ ਯਾਦ ਰੱਖਿਓ ਸਿੰਘੋ ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ ਜਦ ਵੀ ਜ਼ੁਲਮ ਦੀ ਨਦੀ ਵਿੱਚ ਕਾਂਗ ਆਈ ਆ ਛਾਲਾ ਮਾਰ ਕੇ ਤਰੀ ਪੰਜਾਬੀਆਂ ਨੇ ਰਚਿਆ ਕਿਤੇ ਸੁੰਬਰ ਜਾਂ ਵਿਧ ਮਾਤਾ ਲਾੜੀ ਮੌਤ ਦੀ ਬਰੀ ਪੰਜਾਬੀਆਂ ਨੇ ਚੌਹਾਂ ਪਾਸਿਆਂ ਤੋਂ ਕਿਧਰੋਂ ਆਈ ਗੋਲੀ ਪਹਿਲਾਂ ਹਿੱਕ ਤੇ ਆ ਜਰੀ ਪੰਜਾਬੀਆਂ ਨੇ ਪੰਜਾਂ ਨਦੀਆਂ ਦੀ ਧਰਤੀ ਆ ਜਾਗੀ ਉੱਤੇ ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ ਇੱਕੋ ਮਾਂ ਪੰਜਾਬਾਂ ਨੇ ਅਣਖ ਬਦਲੇ ਜਿਹੜੀ ਪੁੱਤ ਮਰਵਾ ਕੇ ਵੀ ਹੱਸਦੀ ਏ ਉਹ ਜਿੰਨੀਆਂ ਕੁਰਬਾਨੀਆਂ 2% ਆਬਾਦੀ ਤੇ 86% ਕੁਰਬਾਨੀਆਂ ਸਾਡੀਆਂ 121 ਫਾਂਸੀ ਚੜੇ ਉਹ ਉਹਦੇ ਵਿੱਚ 93 ਸਾਡੇ ਭਰਾ ਨੇ ਕਿਤੇ ਦੱਸੋ ਤੇ ਸਹੀ ਦੇਸ਼ ਦੇ ਮਾਲਕੋ ਦੇਸ਼ ਨੂੰ ਆਪਣਾ ਕਹਿਣ ਵਾਲਿਓ ਕੋਈ ਆਕਾਸ਼ ਦੇ ਤਾਰੇ ਗਿਣ ਸਕਦਾ ਇਹਨਾਂ ਦੀਆਂ ਕੁਰਬਾਨੀਆਂ ਨਹੀਂ ਗਿਣੀਆਂ ਜਾ ਸਕਦੀਆਂ ਵਹ ਪ੍ਰਗਟਿਓ ਮਰਦਾ ਕਮੜਾ ਭਰਿਆ ਮਿਕੇਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ ਉਹ ਕਲਗੀਆਂ ਵਾਲੇ ਦੀਆਂ ਮਿਹਰਾਂ ਖਾਲਸਾ ਜੀ ਕਲਗੀ ਵਾਲੇ ਦੀ ਪਾਵਰ ਵੀ ਮਿਲੀ ਨਹੀਂ ਗਈ ਤੇ ਉਹਦੇ ਪੰਥ ਦੀ ਪਾਵਰ ਵੀ ਮਿਣੀ ਨਹੀਂ ਜਾ ਸਕਦੀ ਇਹ ਸੱਚਾ ਪੰਥ ਹੈ ਸੱਚੇ ਦਾ ਨਾ ਮਰ ਸਕਦਾ ਨਾ ਮਿਟ ਸਕਦਾ ਲੱਖ ਝੱਖੜ ਝੁੱਲੇ ਇਸ ਉੱਤੇ ਕੋਈ ਦਾ ਵਾੜ ਬਿੰਗਾ ਵੀ ਨਹੀਂ ਕਰ ਸਕਦਾ ਕਿਉਂਕਿ ਸੱਚਾ ਹੈ ਇਹ ਝੂਠ ਨਾਲ ਜੁੜਿਆ ਹੋਇਆ ਨਹੀਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੇ ਬਾਰੇ ਨਾ ਬੜਾ ਸੋਹਣਾ ਕਿਹਾ ਪੀਰ ਬੁੱਧੂ ਸ਼ਾਹ ਜੀ ਨੇ ਕੋਈ ਕਹਿੰਦਾ ਪੀਰ ਜੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹੜੀ ਨਜ਼ਰ ਨਾਲ ਵੇਖਦੇ ਹੋ ਤੁਸੀਂ ਕਾਫਰਾਂ ਦੇ ਗੁਰੂ ਨੂੰ ਬੜਿਆਉਂਦੇ ਹੋ ਕਹਿੰਦੇ ਜੇ ਉਹ ਕਾਫਰਾਂ ਦਾ ਗੁਰੂ ਹੈ ਫਿਰ ਮੂਮਨਾਂ ਦਾ ਕੌਣ ਹੈ ਓਏ ਸੁਣੋ ਗੋਬਿੰਦ ਗੁਰੂ ਰਹਿਨੁਮਾ ਬਣ ਕੇ ਆਇਆ ਹਰ ਇੱਕ ਦਰਦ ਦੇ ਦਿਲ ਕੀ ਦੁਆ ਬਣ ਕੇ ਆਇਆ ਪਾਪੋਂ ਕੀ ਅਗਨੀ ਮੇਂ ਜਲਤੀ ਥੀ ਦੁਨੀਆ ਬੁਝਾਨੇ ਕੀ ਖਾਤਰ ਸ਼ਫਾ ਬਣ ਕੇ ਆਇਆ ਉਹ ਹਿੰਦੂਆਂ ਕੇ ਸਤਿਗੁਰ ਹੈ ਦੀਨੋਂ ਕੇ ਰਕਸ਼ਿਸ਼ ਮੁਸਲਮ ਕੇ ਘਰ ਮੁਸਤਫਾ ਬਣ ਕੇ ਆਇਆ ਦੂਈ ਕਾ ਪਰਦਾ ਉਠਾਨੇ ਕੀ ਖਾਤਰ ਵੋ ਗੋਬਿੰਦ ਕੀ ਸੂਰਤ ਖੁਦਾ ਬਣ ਕੇ ਆਇਆ ਵੋ ਜਨਤਾ ਕਾ ਦਿਲ ਮੇਂ ਦਰਦ ਲੈ ਕੇ ਆਇਆ ਉਸ ਦਰਦ ਕੀ ਦੁਆ ਲੈ ਕੇ ਆਇਆ ਝੁਕ ਜਾਓ ਸਤਿਕਾਰ ਸੇ ਉਹ ਸੁਣਨੇ ਵਾਲੋ ਵਾਹਿਗੁਰੂ ਝੁਕ ਜਾਓ ਸਤਿਕਾਰ ਸੇ ਸੁਣਨੇ ਵਾਲੋ ਵੋ ਖੁਦਾ ਕਾ ਸੰਦੇਸ਼ਾ ਖੁਦਾ ਲੈ ਕੇ ਆਇਆ ਉਹ ਕੌਣ ਕੋਈ ਹੱਦ ਨਹੀਂ ਜਿਸ ਦੀ ਪਾਵਰ ਦੀ ਜਿਨ ਈਨ ਨਾ ਮੰਨੀ ਯਾਵਰ ਦੀ ਪਿੱਠ ਠੋਕੀ ਸਦਕੀ ਸਾਵਰ ਦੀ ਵਾ ਸਿਫਤਾਂ ਕਲਗੀ ਧਾਰ ਦੀਆਂ ਆ ਨੀਲੇ ਦੇ ਅਸਵਾਰ ਦੀਆਂ
ਬਿਗੜੀ ਤਕਦੀਰ ਬਿਗੜੀ ਤਕਦੀਰ ਬਣਾਏ ਜਿਨ ਬਾਸ ਸਿਰਤਾ ਕਲਗੀ ਬਾਸ ਸਿਰਤਾ ਕਲਗੀ ਧਾਰ ਦੀਆਂ ਉਸ ਨੀਲੇ ਦੇ ਅਸਵਾਰ ਦੀਆਂ ਨਜ਼ਰ ਕਰ ਦਿੱਤੀ ਨਾ ਬਾਬਾ ਬਚਿੱਤਰ ਸਿੰਘ ਜੀ ਕਿੱਡਾ ਕੁ ਸੀ ਕੱਦ ਉਹਨਾਂ ਦਾ ਆ ਗਠੀਲਾ ਸਰੀਰ ਏਡਾ ਕੁ ਤੇ ਬਾਬਾ ਜੀ ਬਾਬਾ ਬਚਿੱਤਰ ਸਿੰਘ ਜੀ ਨੂੰ ਮਹਾਰਾਜ ਕਹਿੰਦਾ ਬਚਿੱਤਰ ਸਿੰਘ ਹਾਥੀ ਦੇ ਨਾਲ ਮੁਕਾਬਲਾ ਤੈਅ ਕਰਨਾ ਬਾਬਾ ਬਚਿੱਤਰ ਸਿੰਘ ਜੀ ਬਾਅਦ ਦੇ ਵਿੱਚ ਆਪ ਦੱਸਦੇ ਆ ਆਂਦੇ ਜਦੋਂ ਕਿਹਾ ਨਾ ਮਹਾਰਾਜ ਨੇ ਵੀ ਹਾਥੀ ਦਾ ਮੁਕਾਬਲਾ ਤੈਅ ਕਰਨਾ ਇੱਕ ਵਾਰੀ ਮੈਨੂੰ ਲੱਗਾ ਵੀ ਹਾਥੀ ਦੇ ਨਾਲ ਮੁਕਾਬਲਾ ਪਰ ਮਨ ਵਿੱਚ ਆਇਆ ਵੀ ਕਾਰਜ ਸਤਿਗੁਰਾਂ ਦਾ ਅੱਗੇ ਵੀ ਤੇ ਉਹੀ ਕਰਵਾਉਂਦੇ ਨੇ ਉਹ ਕਰਵਾ ਲੈਣਗੇ ਆਂਦਾ ਪਰ ਜਦੋਂ ਮੈਂ ਸਤਿਗੁਰਾਂ ਦੇ ਕੋਲ ਆਇਆ ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ ਮੇਰੇ ਕਲਗੀਆਂ ਵਾਲੇ ਨੇ ਕੰਡ ਤੇ ਥਾਪੜਾ ਦਿੱਤਾ ਨਾ ਫਿਰ ਮੇਰੀ ਸੋਚ ਸਾਰੀ ਹੀ ਬਦਲ ਗਈ ਉਹ ਕੋਈ ਪੁੱਛਣ ਲੱਗਾ ਭਾਈ ਸਾਹਿਬ ਫੇਰ ਕੀ ਹੋਇਆ ਤੁਸੀਂ ਚਕਾਰੇ ਬੜੇ ਛੱਡੇ ਜਦੋਂ ਕਲਗੀ ਧਰ ਜੀ ਨੇ ਤੁਹਾਡੇ ਕੰਡ ਤੇ ਥਾਪੀ ਦਿੱਤੀ ਕਹਿੰਦੇ ਸ਼ੇਰ ਬੰਗ ਗੱਜਿਆ ਤੇ ਆਖਦਾ ਠੌਰ ਸਿੰਘ ਹਾਥੀ ਕਿਹੜੀ ਚੀਜ਼ ਹੈ ਰਪਤ ਨੂੰ ਭਜਾ ਦਿਆਂ ਸ਼ੇਸ਼ ਪਾ ਕੇ ਨੇਤਰ ਸਮੇਰ ਦੀ ਮਧਾਣੀ ਵਿੱਚ ਸਾਗਰ ਬਰੋਲ 14 ਰਤਨ ਲਿਆ ਦਿਆਂ ਇੰਦਰ ਨੂੰ ਕਿਚੀ ਚ ਮਾਰ ਕੇ ਉਤਾਰਾਂ ਇੱਕ ਪਲ ਵਿੱਚ ਇੰਦਰ ਨੂੰ ਆਸਣੋ ਉਤਾਰਾਂ ਇੱਕ ਪਲ ਵਿੱਚ ਸੂਰਜ ਤੇ ਚੰਦ ਵੀ ਆਕਾਸ਼ੋਂ ਹੇਠਾਂ ਲਾ ਦਿਆਂ ਫੌਜ ਬਾਈ ਧਾਰੀਆਂ ਦੀ ਕੋਮਲ ਜੀ ਗੱਲ ਕਿਹੜੀ ਨਸ ਦੀ ਹੰਡੂਰ ਵੱਲ ਭੱਜਦੀ ਹੰਡੂਰ ਵੱਲ ਹੁਣੇ ਹੀ ਦਿਖਾ ਦਿਆਂ ਆਂਦਾ ਏਡਾ ਬਲ ਆ ਗਿਆ ਵੀ ਸੂਰਜ ਤੇ ਚੰਦ ਵੀ ਐ ਕਰਕੇ ਤੋੜ ਲੂ ਮਨ ਵਿੱਚ ਆਇਆ ਵੀ ਇੰਦਰ ਨੂੰ ਜੇ ਇੰਦਰ ਨੂੰ ਰਾਕਸ਼ਸ ਕੱਢ ਸਕਦੇ ਮੈਂ ਤਾਂ ਗੁਰੂ ਗੋਬਿੰਦ ਸਿੰਘ ਦਾ ਪੋਤਿਆਂ ਜਦੋਂ ਮਰਜ਼ੀ ਢਾ ਲੈਂਦੇ ਆ ਗੁਰੂ ਕੇ ਸਿੰਘ ਖਾਲਸਾ ਜੀ ਪਰ ਉਹਨਾਂ ਨੂੰ ਪੁੱਛਿਆ ਆਂਦੇ ਜਦੋਂ ਮਹਾਰਾਜ ਨੇ ਕੰਡ ਤੇ ਹੱਥ ਰੱਖਿਆ ਹੋਇਆ ਕਿ ਆਂਦੇ ਜਦੋਂ ਪਹਿਲਾਂ ਸੀ ਨਾ ਏਦਾਂ ਲੱਗਦਾ ਸੀ ਵੀ ਹਾਥੀ ਬਹੁਤ ਤਕੜਾ ਬਹੁਤ ਕੋਠੇ ਜਿੱਡਾ ਉਹ ਤੁਰਿਆ ਆਉਂਦਾ ਆਂਦਾ ਜਦ ਮਹਾਰਾਜ ਨੇ ਕੰਡ ਤੇ ਇਸ ਤਰ੍ਹਾਂ ਹੱਥ ਰੱਖ ਦਿੱਤਾ ਆਂਦੇ ਫੇਰ ਕੀ ਲੱਗਦਾ ਆਂਦੇ ਫੇਰ ਤੇ ਲੱਗਦੇ ਕੱਟਾ ਤੁਰਿਆ ਆਉਂਦਾ ਦੋ ਜੀਆਂ ਦਾ ਕੱਟਾ ਮੱਝ ਦੇ ਮਗਰ ਹੁੰਦਾ ਨਾ ਕੱਟਾ ਸ਼ਹਿਰ ਵਿੱਚ ਕਈਆਂ ਨੂੰ ਸ਼ਾਇਦ ਇਹ ਵੀ ਨਾ ਪਤਾ ਹੋਵੇ ਵੀ ਕੱਟਾ ਕੀ ਹੁੰਦਾ ਉਹ ਕੱਟਾ ਇੱਕ ਉਹ ਪਸਤੌਲ ਜਿਹਾ ਯੂਪੀ ਚ ਮਿਲਦਾ ਉਹਨੂੰ ਵੀ ਕੱਟਾ ਕਹਿੰਦੇ ਸਾਨੂੰ ਕਹਿੰਦੇ ਕੱਟੇ ਲੈ ਜਾਓ ਯੂਪੀ ਗਏ ਨਾ ਮੈਂ ਕਿਹਾ ਜੀ ਅਸੀਂ ਕਿਹੜੀਆਂ ਮੱਝਾਂ ਸਾਨੂੰ ਤੇ ਲੋੜ ਨੀ ਉਹ ਆਂਦੇ ਉਹ ਕੱਟਿਆਂ ਦੀ ਗੱਲ ਨੀ ਕਰਦੇ ਆ ਤਾੜ ਤਾੜ ਕਰਨ ਵਾਲੇ ਕੱਟੇ ਮੈਂ ਕਿਹਾ ਉਹਦੇ ਅੱਗੇ ਸਾਡੇ ਮਗਰ ਪਏ ਰਹਿੰਦੇ ਤੁਸੀਂ ਹੋਰ ਸਾਨੂੰ ਪਸਾਓ ਖੈਰ ਖਾਲਸਾ ਜੀ ਉਹ ਕੱਟੇ ਔਰ ਵੱਡੀਆਂ ਤਾੜ ਤਾੜ ਵਾਲੀਆਂ ਇਸ ਧਰਤੀ ਦੇ ਉੱਤੇ ਜੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੰਨਾਂ ਆਈਆਂ
ਉਹਨਾਂ ਦੇ ਬਾਰੇ ਲਓ ਬੰਬ ਜਿਹੜੇ ਮਰਦ ਕੋਲ ਆਈਆਂ। ਮੈਂ ਉਧਰ ਨੂੰ ਜ਼ਿਕਰ ਛੇੜਨ ਲੱਗਾ ਹੁਣ ਸੰਤਾਂ ਕੋਲ। ਬਰਾੜ ਲਿਖਦਾ ਆਂਦਾ ਜਦੋਂ ਆ ਕੇ ਘੇਰਾ ਪਾਇਆ ਨਾ ਤੇ ਅੱਗੇ ਗੋਲੀ ਚੱਲੇ ਤਾੜ ਤਾੜ, ਆਂਦਾ ਅਸੀਂ ਬੜੇ ਹੱਸੇ ਵੀ ਇਹ ਦਨਾਲੀਆਂ ਜਿਹੀਆਂ ਆ ਵੱਡੀਆਂ ਵੱਡੀਆਂ ਮਸ਼ੀਨ ਗੰਨਾਂ ਦੇ ਮੁਕਾਬਲੇ ਕੀ ਕਰਨਗੀਆਂ। ਆਂਦਾ ਇਹ ਤੇ ਉਹ ਪਤਾ ਲੱਗਾ ਉਦੋਂ ਹੀ, ਆਂਦਾ ਉੱਪਰੋਂ ਗੋਲੀ, ਖੱਬਿਓਂ ਗੋਲੀ, ਸੱਜਿਓਂ ਗੋਲੀ, ਆਹ ਸਾਹਮਣਿਓਂ ਗੋਲੀ, ਪਿੱਛਿਓਂ ਗੋਲੀ। ਇਹ ਤੇ ਸੁਣੀ ਸੀ ਉਹ ਮੇਰੇ ਫੌਜ ਦੇ ਜਿਹੜੇ ਜਰਨੈਲ ਫੌਜੀ ਧਰਤੀ ਤੇ ਲੰਮੇ ਪਏ। ਪਤਾ ਨੀ ਆਂਦਾ ਜਨਰਲ ਸਵੇਗ ਸਿੰਘ ਤੇ ਸੰਤ ਜਰਨੈਲ ਸਿੰਘ ਨੇ ਕਿਹੋ ਜਿਹੇ ਮੋਰਚੇ ਬਣਾਏ ਸੀ, ਧਰਤੀ ਦੇ ਵਿੱਚੋਂ ਵੀ ਤਾਂ ਨੂੰ ਗੋਲੀਆਂ ਚੜਾਈ ਜਾਂਦੇ ਸੀ, ਥੱਲਿਓ ਵੀ ਤਾਂ ਨੂੰ ਤਾੜ ਤਾੜ ਆਵਾਜ਼ਾਂ ਆਉਂਦੀਆਂ। ਔਰ ਯਾਦ ਰੱਖਿਓ 88 ਤੋਂ 90 ਕਮਾਂਡੋ ਉਹ ਦੱਸਦੇ ਜਿਨ੍ਹਾਂ ਨੂੰ ਵਿਸ਼ੇਸ਼ ਟ੍ਰੇਨਿੰਗ ਦੇਣ ਲਈ ਰੂਸ ਵਾਲੇ, ਇੰਗਲੈਂਡ ਵਾਲੇ, ਅਮਰੀਕਾ ਵਾਲੇ ਆਏ। ਉਹ ਖਾਲਸਾ ਜੀ ਆਪ ਉਤਰੇ, ਇੱਕ ਨਹੀਂ ਉਤਰਨ ਦਿੱਤਾ। ਉਹ 20ਵੀਂ ਸਦੀ ਦੇ ਮਰਦ ਦੇ ਯੋਧੇ ਦੇ ਸਾਥੀਆਂ ਨੇ ਤਾੜ ਤਾੜ ਕਰਕੇ, ਜਿਵੇਂ ਅਸਮਾਨ ਚੋਂ ਤਾਰੇ ਟੁੱਟਦੇ ਨਾ ਏਦਾਂ ਪੁੱਠੇ ਕਰ ਕਰਕੇ ਧਰਤੀ ਤੇ ਗੱਡੇ। ਸ੍ਰੀ ਅਕਾਲ। ਆਂਦੇ ਬਰਾੜ ਕਹਿੰਦਾ ਵੀ ਮੈਂ ਬੀਬੀ ਨੂੰ ਦੱਸਣਾ ਹੀ ਸੀ ਵੀ ਤੂੰ ਭੇਜਿਆ ਇਹਨੂੰ ਫੜਨ ਮਾਰਨ, ਸਾਨੂੰ ਲੱਗਦਾ ਸੀ ਮਾਰੇ ਜਾਣ, ਅਸੀਂ ਇੱਥੋਂ ਜਿਉਂਦੇ ਨਹੀਂ ਆ ਸਕਣਾ। ਆਂਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ, ਆਂਦੀ ਮਿਸ ਕੋ ਮਾਰੋ, ਫੌਜ ਕੋ ਅੰਦਰ ਭੇਜੋ। ਕਹਿੰਦਾ ਮੈਂ ਤੇਰੇ ਤੋਂ ਘੱਟ ਸਿਆਣਾ ਨਹੀਂ, ਮੈਂ ਤੇ ਲਾਲਚ ਵੀ ਦੇ ਦੇ ਕੇ ਵੇਖਿਆ ਅੱਗੇ ਜਾਓ। ਕਹਿੰਦੇ ਹਮ ਨਹੀਂ ਜਾਏਂਗੇ। ਆਂਦਾ ਮੈਂ ਕਿਹਾ ਕਿਉਂ ਨਹੀਂ ਜਾਂਦੇ, ਤੁਹਾਡੇ ਮੋਢੇ ਤੇ ਸਟਾਰ ਲੱਗਣਗੇ, ਤੁਹਾਨੂੰ ਵੱਡੇ ਵੱਡੇ ਪੁਰਸਕਾਰ, ਵੱਡੇ ਵੱਡੇ ਰਤਨ ਮਿਲਣਗੇ। ਆਂਦੇ ਤੁਸੀਂ ਪਤਾ ਨਹੀਂ ਦੇਣੇ ਕਿ ਨਹੀਂ ਦੇਣੇ, ਉਹ ਤਾਂ ਬੜਦਿਆਂ ਨੂੰ ਦੇਈ ਜਾਂਦੇ ਆ, ਕਿੰਨਿਆਂ ਨੂੰ ਰਤਨ ਦੇ ਕੇ ਗਾਂ ਨੂੰ ਚਾਰ ਤਾਂ ਤੁਰਦੀ ਗੱਡੀ। ਕਹਿੰਦੇ ਸੁਣ ਕੇ ਗੱਲ ਬਰਾੜ ਦੀ ਇੰਦਰਾ ਹੋ ਗਈ ਸੀ ਤਲਕੀਰ, ਉਹਨੂੰ ਟੈਲੀਫੋਨ ਤੇ ਦੱਸਿਆ ਨੀ ਬੀਬੀ ਮਾਫ ਕਰੀ ਤਕਸੀਰ, ਜਿਹੜੇ ਕੰਮ ਲਈ ਮੈਨੂੰ ਤੋਰਿਆ ਤੇ ਮਸਲਾ ਬੜਾ ਗੰਭੀਰ, ਇੱਥੇ ਦਮਦਮੀ ਟਕਸਾਲ ਦਾ ਮੁਖੀ ਬੜਾ ਬਲਵੀਰ, ਉਹਦੀ ਢਾਕ ਤੇ ਮੁਲਚਰ ਲਟਕਦਾ ਹੱਥ ਵਿੱਚ ਰੱਖਦਾ ਤੀਰ, ਉਹਦੇ ਸਿਰ ਤੇ ਪਟਕਾ ਕੇਸਰੀ, ਉਹਦਾ ਪਤਲਾ ਹੀ ਜਿਹਾ ਸਰੀਰ, ਜਿੱਧਰ ਪੈਂਦਾ ਬਿਜਲੀ ਕਰਕ ਕਰਕ ਦੀ ਭੰਨੀ ਜਾਂਦਾ ਤੀਰ, ਕਹਿੰਦੇ ਘੇਰ ਕੇ ਗੋਰਖੇ ਵੱਡੇ ਨਾਲ ਸ਼ਮਸ਼ੀਰ, ਉਹਦੀ ਫਤਿਹ ਯਕੀਨੀ ਰਾਣੀਏ ਤੇਰੀ ਹਾਰ ਅਖੀਰ, ਤੇ ਉਹਦੀ ਸੁਣ ਲਲਕਾਰਨੀ ਰਾਣੀਏ ਤੇਰੀ ਭੱਜੀ ਫਿਰੇ ਕਤੀੜ। ਆਂਦਾ ਫਿਆ ਹੀ ਕਿਹਾ ਵੀ ਕੋਈ ਨੀ ਡਰਦਾ ਅੰਦਰ ਵੜਦਾ। ਸੰਗਤ ਜੀ ਹੁਕਮ ਹੋ ਗਿਆ ਜਿਹਨੇ ਤਖਤ ਦਿੱਤਾ ਕਹਿੰਦੀ ਉਹਦਾ ਹੀ ਤਖਤ ਢਾ ਦੋ, ਬੈਠੀ ਬਣੀ ਨਾ ਰਤਾ ਬਚਾਰੇ ਆਈ, ਜਿੱਥੇ ਫੁੱਲ ਲੈ ਕੇ ਆਉਂਦੀ ਆ ਕੁੱਲ ਦੁਨੀਆ ਟੈਂਕਾਂ ਤੋਪਾਂ ਦੇ ਨਾਲ ਸਰਕਾਰ ਆਈ। ਪਰ ਸੁਣਿਓ ਜੇ ਲੈ ਕੇ ਗੋਲੀਆਂ ਆਏ, ਚੜਾ ਕੇ ਗੋਲੀਆਂ ਗਏ ਤੇ ਵੱਟੇ ਵਿੱਚ ਮਿਲੀਆਂ ਵੀ ਗੋਲੀਆਂ ਹੀ, ਉਹੀ ਕੁਝ ਮਿਲਦਾ ਸੱਚਖੰਡ ਹਰਿਮੰਦਰ ਸਾਹਿਬ। ਇੱਥੇ ਗੁਰਮੁਖ ਪਿਆਰਿਓ ਸੱਚ ਦੀ ਕਲਾ ਵਰਤਦੀ ਜੇ ਅਕਾਲ ਪੁਰਖ ਵਾਹਿਗੁਰੂ ਜੀ, ਜਿੱਥੇ ਹਰਿਮੰਦਰ ਸਾਹਿਬ ਹੈ ਨਾ ਆ ਮਹਾਰਾਜ ਸੱਚੇ ਪਾਤਸ਼ਾਹ ਜੀ, ਇੱਥੇ ਆਪ ਅਕਾਲ ਪੁਰਖ ਜੀ ਗਾਰੇ ਦੀ ਟੋਕਰੀ ਚੁੱਕੀ ਖੜੇ ਨੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਆਂਦੇ ਮਹਾਰਾਜ ਤੁਸੀਂ ਵੀ, ਕਹਿੰਦੇ ਹਾਂ ਇੱਥੇ ਇੱਥੇ ਸਜਾਉਣਾ ਹੀ, ਕਿਹੋ ਜਿਹਾ ਜੀ ਤੁਸੀਂ ਆਪ ਹੀ ਕਿਰਪਾ ਕਰੋ। ਤੇ ਫਿਰ ਤਦੋਂ ਹੀ ਲਿਖਿਆ ਨਾ ਡਿੱਠੇ ਸਭੇ ਥਾਵ ਨਹੀਂ ਤੁੱਦ ਜਿਹਾ, ਨਹੀਂ ਤੁੱਦ ਜਿਹਾ ਤੋ ਪੁਰਖ ਬਿਧਾਤੇ, ਤਾਂ ਤੂੰ ਸੋਹਿਆ ਤਾਂ ਤੂੰ ਸੋਹਿਆ ਤੋ ਪੁਰਖ ਬਿਧਾਤੇ, ਉਹ ਆਪ ਅਕਾਲ ਪੁਰਖ ਨੇ ਬੰਨਿਆ। ਹਾਂ ਖਾਲਸਾ ਜੀ, ਇਸ ਹਰਿਮੰਦਰ ਸਾਹਿਬ ਦੇ ਚੌਗਿਰਦੇ ਅੱਧਿਓਂ ਵੱਧ ਸਾਡੀ ਹਿਸਟਰੀ ਪ੍ਰਕਰਮਾ ਕਰਦੀ ਫਿਰਦੀ ਆ। ਇੱਥੇ ਕਈ ਆਏ, ਉਹਨਾਂ ਨੇ ਇਸ ਧਰਤੀ ਦੇ ਉੱਤੇ ਆ ਕੇ ਆਪੋ ਆਪਣੇ ਸਮੇਂ ਇਹ ਅੰਮ੍ਰਿਤ ਦੇ ਕੁੰਟ ਨੂੰ ਪੂਰਨਾ ਚਾਹਿਆ, ਖਤਮ ਕਰਨਾ ਚਾਹਿਆ, ਅਕਾਲ ਬੁੰਗੇ ਨੂੰ ਮਿੱਟੀ ਵਿੱਚ ਮਿਲਾਉਣਾ ਚਾਹਿਆ। ਪਰ ਹਾਂ ਜਿਨ੍ਹਾਂ ਨੇ ਇੱਥੋਂ ਦੀ ਅਸਮਤ ਨੂੰ ਮਿੱਟੀ ਵਿੱਚ ਮਿਲਾਉਣਾ ਚਾਹਿਆ ਮਿੱਟੀ ਵਿੱਚ ਮਿਲ ਗਏ। ਖਾਲਸਾ ਜੀ, ਇਸ ਧਰਤੀ ਦੇ ਉੱਤੇ ਵਸਦੇ ਕਰਾਰੇ ਵੀਰ, ਉਹਨਾਂ ਦੇ ਮੁੱਖ ਵਿੱਚ ਹਰ ਤੇ ਚਿੱਤ ਵਿੱਚ ਜੁੱਧ ਦੇ ਫੁਰਨੇ, ਉਹਨਾਂ ਸ਼ਹੀਦਾਂ ਦੇ ਸਦਾ ਹੀ ਪਹਿਰੇ ਰਹਿੰਦੇ ਨੇ। ਉਹਨਾਂ ਸ਼ਹੀਦਾਂ ਤੋਂ ਬਲੀ ਕੋਈ ਦੁਨੀਆਂ ਦੀ ਧਰਤੀ ਦੇ ਤੱਕ ਦੇ ਉੱਤੇ ਕੀ ਸੰਸਾਰ 'ਚ ਜਿੱਥੇ ਮਰਜ਼ੀ ਨੌ ਅਖੰਡਾਂ ਬ੍ਰਹਿਮੰਡਾਂ ਦੇ ਵਿੱਚ, ਉਹਨਾਂ ਤੋਂ ਬਲੀ ਸ਼ਹੀਦਾਂ ਸਿੰਘਾਂ ਤੋਂ ਕੋਈ ਹੋ ਨਹੀਂ ਸਕਦਾ। ਉਹ ਸ਼ਹੀਦਾਂ ਦੀ ਬਸਤੀ ਹੈ, ਇਹ ਬਣਦੀ ਨਾ ਸਸਤੀ ਹੈ, ਇਹ ਬਣਦੀ ਹੈ ਤਾਈਓ ਹਸਤੀ ਹੈ, ਇਹ ਹਸਤੀ ਮਟਾਉਣੀ ਪੈਂਦੀ ਆ, ਆਪਣੇ ਆਪ ਨੂੰ ਮਟਾਉਣਾ ਪੈਂਦਾ। ਹਾਂ ਖਾਲਸਾ ਜੀ, ਜਿਨ੍ਹਾਂ ਨੇ ਮਟਾਇਆ ਫਿਰ ਉਹਨਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ। ਲੀਡਰ ਬੜੇ ਸੀ, ਕਦੇ ਕਿਸੇ ਨੇ ਕਿਹਾ ਫਲਾਣੇ ਲੀਡਰ ਦੀ ਵਾਰ ਸੁਣਾ ਦਿਓ, ਕਦੇ ਕਿਸੇ ਨੇ ਕਿਹਾ
ਵੀ ਫਲਾਨਾ ਬੰਦਾ ਉਸ ਵੇਲੇ ਵਿਚਰਦਾ ਸੀ, ਉਹਦੀ ਕੋਈ ਚੜ੍ਹਦੀ ਕਲਾ ਦੀ ਨਜ਼ਮ ਸੁਣਾ ਦਿਓ। ਕਿਹਦੀਆਂ ਵਾਰਾਂ ਕਹਿੰਦੇ? ਭਿੰਡਰਾਂ ਵਾਲੇ ਸੰਤਾਂ ਦੀ ਵਾਰ ਸੁਣਾ ਦਿਓ। ਖਾਲਸਾ ਜੀ ਉਹ ਕਿਉਂ? ਕਿਉਂਕਿ ਬਾਬਾ ਵਿਕਿਆ ਨਹੀਂ ਜਿਹੜੇ ਵਿਕਦੇ ਨਹੀਂ, ਫਿਰ ਉਹਨਾਂ ਦਾ ਨਾਂ ਵਿਕਦਾ, ਉਹਨਾਂ ਦੇ ਨਗਮੇ ਵਿਕਦੇ ਨੇ, ਉਹਨਾਂ ਦੇ ਨਾਮ ਉੱਤੇ ਫਿਰ ਜੈਕਾਰੇ ਗੂੰਜਦੇ ਆ। 20ਵੀਂ ਸਦੀ ਦਾ ਮਰਦ ਜਰਨੈਲ ਸੂਰਾ ਆ ਬੱਬਰ ਸ਼ਹਿਰ ਦੀ ਗਰਜਨ ਲਕਾਰ ਉਸਦੀ, ਹੱਕ ਤਾਣ ਕੇ ਹੱਕਾਂ ਲਈ ਜਦੋਂ ਖੜਿਆ, ਬੈਰੀ ਤਦੋਂ ਤੋਂ ਬਣੀ ਸਰਕਾਰ ਉਸਦੀ, ਈਨ ਮੰਨੀ ਨਾ ਕਿਸੇ ਦੀ ਸੂਰਮੇ ਨੇ, ਸਦਾ ਕੜਕਦੀ ਗੜਕਦੀ ਬੜਕਦੀ ਰਹੀ ਬੰਗਾਰ ਉਸਦੀ। ਓਏ ਮੋਰਾਂ ਬਾੜੀਏ ਭਰੇ ਦੀਵਾਨ ਅੰਦਰ ਆ, ਵੇਖੋ ਅੱਧੀ ਰਾਤੋਂ ਰਾਤ ਟੱਪ ਗਈ ਫਿਰ ਵੀ ਗਰਜ ਕੇ ਗਾਉਣ ਲੱਗੇ ਆ ਬਾਹਰ ਉਸਦੀ। ਓ ਲੰਮੀਆਂ ਲੰਮੀਆਂ ਬਾਹਾਂ ਵਾਲਾ, ਲੰਮੀਆਂ ਲੰਮੀਆਂ ਬਾਹਾਂ ਵਾਲਾ, ਸ਼ੀਣੀ ਮਾਦਾ ਜਾਇਓ ਦਮ ਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਕਲਾਇਓ, ਦਮ ਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਕਲਾਇਓ। ਨਾਲ ਖੜਾ ਅਮਰੀਕ ਸਿੰਘ ਹੋ, ਸ਼ਮਸ਼ੀਰ ਤੋਂ ਤੇ ਕਈ ਡਰਨ ਬਾਬੇ ਦੇ ਤੀਰ ਤੋਂ। ਕਿੱਡੇ ਬਲੀ ਨੇ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਓਏ ਇੱਥੇ ਉੱਥੇ ਵੀ ਕਈ ਲਿਚਰਾਂ ਪਿਚਰਾਂ ਜੀਆਂ ਡਰਦੀਆਂ ਬਾਬੇ ਦੀ ਤਸਵੀਰ ਤੋਂ। ਨਾਇਆ ਵੇ ਸੋਚ ਕੇ ਕੰਬੀ ਜਾਂਦੇ ਨੇ। ਬਲਵੰਤ ਸਿਆਹ
ਕਰਕੇ ਤੇ ਸੂਰਮਤਾਈ ਦਾ ਊਧਮ ਸਿੰਘ ਅੰਤ ਕਰ ਗਿਆ। ਲਛਮਣ ਸਿੰਘ ਨੇ ਲਹੂ ਦੇ ਨਾਲ ਧੋਤੇ ਜਿਹੜੇ ਜ਼ੁਲਮ ਨਰੇਣੂ ਮਹੰਤ ਕਰ ਗਿਆ ਕੌਮ ਲਈ ਕੁਰਬਾਨੀ ਕੋਈ ਕਰੂ ਬਿਰਲਾ ਜੋ ਜਰਨੈਲ ਸਿੰਘ ਭਿੰਡਰਾਂ ਵਾਲਾ ਸੰਤ ਕਰ ਗਿਆ ਰਹਿੰਦੀ ਦੁਨੀਆ ਤੱਕ ਰੱਖਿਓ ਯਾਦ ਦਿਲਵਰ ਜਿਹੜੀ ਕੁਰਬਾਨੀ ਸਤਵੰਤ ਤੇ ਬੇਅੰਤ ਕਰ ਗਿਆ। ਗੁਰਮੁਖ ਪਿਆਰਿਓ ਬੜੇ ਚੜ੍ਹਦੀ ਕਲਾ ਦੇ ਅੰਦਰ ਤੁਸੀਂ ਦੇਰ ਤੋਂ ਬੈਠੇ ਹੋ, ਦਿਲ ਦੇ ਵਿੱਚ ਬਲਬਲੇ ਤੇ ਬੜੇ ਨੇ, ਇਹ ਦਿਲ ਚੋਂ ਆਵਾਜ਼ਾਂ ਉੱਠਦੀਆਂ ਉਹ ਸਨ ਕਿੰਜ ਹਰਿਮੰਦਰ ਢਾ ਸਕਦੇ ਜਿਹੜੇ ਹੱਥ ਵੀ ਨਹੀਂ ਸਾਨੂੰ ਲਾ ਸਕਦੇ। ਸਾਨੂੰ ਮਰਵਾਇਆ ਉਹਨਾਂ ਨੇ ਕਦੇ ਗਿੱਲ ਤੇ ਕਦੇ ਬਰਾੜਾਂ ਤੋਂ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਸਾਰੇ ਗਿੱਲ ਤੇ ਬਰਾੜ ਮਾਰੇ ਨਹੀਂ, ਪਰ ਹਾਂ ਬੁੱਚੜ ਉਹ ਗਿੱਲ ਹੀ ਸੀ। ਸਿੱਖਾਂ ਦੇ ਖੂਨ ਦੀ ਹੋਲੀ ਖੇਡਦਾ ਰਿਹਾ ਸਿੱਖ ਹੋ ਕੇ, ਸ਼ਰਮ ਨਹੀਂ ਆਈ, ਕੋਈ ਕੀਰਤਨ ਕਰਨ ਨੂੰ ਤਿਆਰ ਨਹੀਂ। ਆ ਭਾਈ ਸਾਹਿਬ ਜਿਹੜੇ ਕੀਰਤਨ ਕਰਕੇ ਗਏ, ਇੱਕ ਪੁਲਿਸ ਬਾਲਾ ਜਿਸ ਨੇ ਰਸ ਕੇ ਜ਼ੁਲਮ ਕਮਾਏ, ਪਤਾ ਨਹੀਂ ਗਏ ਕਿ ਨਹੀਂ ਗਏ, ਹਰ ਮੁਲਕ 'ਚ ਜਾ ਕੇ ਸਫਾਈਆਂ ਦੇਣੀਆਂ ਪੈਂਦੀਆਂ, ਪੰਥ ਪੁੱਛਦਾ। ਇਹੋ ਜਿਹਿਆਂ ਦੇ ਕੀਰਤਨ ਕਰਨ ਵੀ ਨਹੀਂ ਜਾਣਾ ਜਿਨ੍ਹਾਂ ਨੇ ਪੰਥ ਨਾਲ ਆਟੇ ਲਏ ਤੇ ਪੰਥ ਨਾਲ ਵਾਧੀਆਂ ਕੀਤੀਆਂ। ਸਿੰਘੋ ਇੱਕ ਵਜਨ ਚੇਤੇ ਰੱਖਿਓ, ਇਹ ਕਦੇ ਸੋਚਿਆ ਤੇ ਕਰੋ ਸਿੱਖ ਰਾਜ ਦਾ ਹੋਇਆ ਅੰਤ ਕਿਉਂ? ਸਾਡਾ ਆਪਣਾ ਰਾਜ ਸੀ, ਉਹਦਾ ਅੰਤ ਕਿਉਂ ਹੋਇਆ? ਸਿੱਖ ਰਾਜ ਦਾ ਹੋਇਆ ਅੰਤ ਕਿਉਂ? ਮੁੜ ਕੌਮ 'ਚ ਆਏ ਮਸੰਦ ਕਿਉਂ? ਪਾ ਗਏ ਸ਼ਹੀਦੀ ਸੰਤ ਕਿਉਂ? ਕੁਝ ਲੋਕ ਗਿਰੇ ਕਿਰਦਾਰਾਂ ਤੋਂ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ ਡਰ ਲੱਗਦਾ, ਆਪਣੇ ਯਾਰਾਂ ਤੋਂ ਸਾਨੂੰ ਕੋਈ ਨਹੀਂ ਮਾਰ ਸਕਦਾ। ਇਹ ਜੀ ਫਲਾਨਾ ਜੀ ਧਮਕਾਨਾ ਜੋ ਮਰਜ਼ੀ ਕਰਨ, ਜਿੰਨਾ ਚਿਰ ਉਹ ਸਾਡੇ ਆਪਣਿਆਂ ਨੂੰ ਖਰੀਦ ਕੇ ਮੋਹਰੇ ਨਹੀਂ ਬਣਾਉਂਦੇ, ਸਾਨੂੰ ਕੋਈ ਮਾਰ ਨਹੀਂ ਸਕਦਾ। ਮਹਾਬਲੀ ਰਾਵਣ ਨੂੰ ਕੋਈ ਮਾਰ ਸਕਦਾ ਨਾ, ਆਪਣੇ ਹੀ ਪਿੱਠ ਤੇ ਚਲਾਉਂਦੇ ਜੇ ਨਾ ਆਰੀਆਂ ਨੀਤ ਹੋਵੇ, ਮਾਲੀ ਦੀ ਕੋਈ ਪੱਤਾ ਤੋੜ ਸਕਦਾ ਨੀ। ਕਿਹਦੀ ਐਡੀ ਹਿੰਮਤ ਕਿ ਰੋਲ ਦੇ ਕਿਆਰੀਆਂ? ਪਹਿਲਾਂ 47 ਵਿੱਚ ਸਾਡੇ ਸਾਨੂੰ ਦਗਾ ਦੇ ਗਏ, 78 84 ਫੇਰ ਆਈਆਂ ਬਰਗਾੜੀਆਂ, ਅੱਜ ਤੱਕ ਖਾਲਸੇ ਦਾ ਰਾਜ ਹੁੰਦਾ ਦੁਨੀਆ ਤੇ। ਜੇ ਨਾ ਕੁਲਵੰਤ ਸਿਆ ਹੁੰਦੀਆਂ ਗਦਾਰੀਆਂ, ਜੇ ਸਾਡੇ ਆਪਣੇ ਗਦਾਰ ਨਾ ਹੁੰਦੇ, ਅੱਜ ਵੀ ਅਸੀਂ ਦੁਨੀਆ ਦੇ ਸਰਦਾਰ ਹੁੰਦੇ। ਆਓ ਸਤਿਗੁਰਾਂ ਦੇ ਚਰਨਾਂ 'ਚ ਅਰਜ਼ੋਈ ਕਰੀਏ, ਸ਼ਹਿਨਸ਼ਾਹ ਕਿਰਪਾ ਕਰਦੇ ਨਾ। ਗਦਾਰ ਤੇ ਉਦੋਂ ਵੀ ਸੀ, ਪਰ ਉਦੋਂ ਤੇਰੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਵਰਗੇ ਜਥੇਦਾਰ ਘੱਲੋ ਨਾ ਅੱਜ ਉਹੋ ਜਿਹੀਆਂ ਰੂਹਾਂ। ਮਹਾਰਾਜ ਹਰੀ ਸਿੰਘ ਨਲੂਏ ਵਰਗੇ ਜਿਸ ਮਰਦ ਦਾ ਲੋ ਅੱਜ ਵੀ ਹਰੀਆ ਰਾਂਗਲੇ ਕਹਿ ਕੇ ਕਾਬਲ ਕੰਧਾਰ ਮੰਨਦਾ। ਮਹਾਰਾਜ ਕਿਰਪਾ ਕਰੋ, ਸਾਨੂੰ ਹਰ ਇੱਕ ਪੱਖੋਂ ਮਜ਼ਬੂਤ ਬਣਾਓ, ਬੌੜੀ ਕਰੋ। ਤੇ ਆਪ ਜੀ ਦੇ ਚਰਨਾਂ ਵਿੱਚ ਇਹ ਵੀ ਅਰਦਾਸ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿੱਤ ਦੁਬਾਰੇ ਉਭਰੇ ਤਿੱਤੇ ਲਹਿੋ ਉਬਾਰ। ਮਹਾਰਾਜ ਕਿਰਪਾ ਕਰੋ, ਸਾਨੂੰ ਇਹ ਗੱਲ ਦਾ ਮਾਣ ਹੈ, ਮਾਰੂ ਮਹੱਲਾ ਪੰਜਵਾਂ ਦੱਖਣੇ ਪੌੜੀ, ਜਾਂ ਤੂੰ ਮੇਰੇ ਬਲ ਹੈ ਤਾਂ ਕਿਆ। ਸਾਰੇ ਪੜੀਏ, ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ ਲਖਮੀ ਤੋਟ ਨਾ ਆਵਈ, ਖਾਏ ਖਰ ਚੁਰ ਹੰਦਾ 184 ਮੇਦਨੀ ਸਭ ਸੇਵ ਕਰਨ ਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ, ਮੈਂ ਮੰਗੇ ਮੰਦਾ ਲੇਖਾ ਕੋਈ ਨਾ ਪੁੱਛੇ, ਲੇਖਾ ਕੋਈ ਨਾ ਪੁੱਛੇ, ਜਾਂ ਹਰ ਬਖਸ਼ਣ ਦਾ ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ। ਸੰਗਤ ਜੀ ਸਭੇ ਕਾਜ ਸਵਾਰਿਆ ਜਾਂ ਤੁਧ ਪਵੰਦਾ, ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੇ ਲਿਹੋ ਉਬਾਰੀ, ਸਰਬ ਠੌਰ ਮੋ ਹੋ ਸਹਾਈ, ਦੁਸ਼ਟ ਦੋਖ ਤੇ ਲਿਹੋ ਬਚਾਈ। ਮਾਰ ਜਗੇ ਤਰਲਾ ਲਓ, ਮਹਾਰਾਜ ਅਪ ਰੱਛਾ ਮੇਰੀ ਤੁਮ ਕਰੋ, ਅਪ ਰੱਛਾ ਮੇਰੀ ਤੁਮ ਕਰੋ, ਸਿੱਖ ਅਵਾਰ ਅਸਿੱਖ ਸਿੱਖ ਸੰਗਰੋ, ਦੁਸ਼ਟ ਜਿੱਤੇ ਉਠਵਤ ਉਤਪਾਤਾ,
सकल मलेश करो रड़काता मलेशा दा नाश करो खालसे जी का प्रकाश करो। धन्यवाद आप सब दा बड़े प्रेम विच जुड़ के बैठे हो भाई साहिब स्टेज दी सेवा निभाउण वाले तुसी सारी प्यारे हो सानू इह गल दा पता खालसा जी हां कदे कदे मन दे विच आउंदा रहा भाई लेट हो जांदे क्योंकि कल नूं फिर दीवान है पर याद रखियो अज ही आ समा अज हो गया जो कल सी अज हो गया पर इह गल असीं जाणदे हां ਤੁਹਾਡੀਆਂ 20 ਮਜਬੂਰੀਆਂ ਨੇ ਤੁਹਾਡੇ ਉੱਤੇ ਬੜੀ ਵੱਡੀ ਕਿਰਪਾ ਉਹ ਖੰਡੇ ਵਾਲਾ ਬਾਪੂ ਸਾਨੂੰ ਇੰਨਾ ਤੇ ਮਾਣ ਹੁਣ ਹੋ ਹੀ ਗਿਆ ਨਾ ਉਹਦੇ ਉੱਤੇ ਕਿਉਂਕਿ ਉਸ ਦਾਤੇ ਦੇ ਨਵਾਜੇ ਉਹ ਬਾਣੀ ਬਾਣੇ ਦੇ ਉਹ ਵੀ ਧਾਰਨੀ ਉਹ ਫਰਲੇ ਵਾਲੇ ਮਹਾਂਕਾਲ ਉਹ ਕਿਰਪਾ ਨਹੀਂ ਸਾਡੇ ਤੇ ਉੱਡੀ ਪਰ ਆ ਬਾਣਾ ਉਹਨਾਂ ਦੀਆਂ ਫੌਜਾਂ ਦਾ ਹੀ ਔਰ ਇੰਨਾ ਕੁ ਮਾਣ ਹੈਗਾ ਉਹ ਚਾਹੁਣ ਇਹ ਥਕੇਵੇਂ ਜਨਮਾਂ ਜਨਮਾਂਤਰਾਂ ਦੇ ਲਾ ਦੇਣ ਇੱਕ ਦਿਨ ਦੇ ਥਕੇਵੇਂ ਦੀ ਕਿਹੜੀ ਗੱਲ ਹੈ ਉਹ ਚਾਹੁਣ ਖਾਲਸਾ ਜੀ ਜੋ ਦੁਨੀਆ ਤੇ ਹੋ ਨਹੀਂ ਸਕਦਾ ਉਹ ਕੁਝ ਕਰ ਬਖਲਾ ਸਕਦੇ ਨੇ ਖਾਲਸਾ ਜੀ ਇਸ ਚੇਤੇ ਰੱਖਿਓ ਜਿਹਨੂੰ ਹੋਰ ਕਿਤੇ ਕੁਝ ਨਹੀਂ ਮਿਲਿਆ ਉਹ ਇਸ ਦਰ ਤੋਂ ਖਾਲੀ ਜਾ ਨਹੀਂ ਸਕਦਾ ਇਹ ਦਰ ਹੈ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਿਹੜਾ ਇਥੋਂ ਖਾਲੀ ਤੁਰ ਗਿਆ ਉਹ ਕਿਤਿਓ ਫਿਰ ਝੋਲੀ ਵਿੱਚ ਖੈਰ ਪਵਾ ਨਹੀਂ ਸਕਦਾ ਸਤਿ ਸ੍ਰੀ ਅਕਾਲ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਦਲਵੀਰ ਸਿੰਘ ਜੀ ਕੈਨੇਡਾ ਤੋਂ ਭਚੰਗੀ ਫੌਜਾਂ ਆਈਆਂ ਮਣੀ ਸਿੰਘ ਸਾਰੇ ਸਿੰਘ ਸਾਰੇ ਪਿਆਰ ਵਾਲਿਓ ਜੋੜਾ ਘਰ ਦੇ ਸਾਰੇ ਸੇਵਕ ਗੁਰਸਿੱਖ ਔਰ ਸਾਊਂਡ ਵਾਲੇ ਵੀਡੀਓ ਵਾਲੇ ਮੀਡੀਆ ਵਾਲੇ ਸਾਰਿਆਂ ਦਾ ਹੀ ਧੰਨਵਾਦ ਆਓ ਜਿਹੜੇ ਜਕਾਰੇ ਬਾਬਾ ਜੀ ਗਜਾਉਂਦੇ ਹੁੰਦੇ ਸੀ ਬਾਬਾ ਜੀ ਦੇ ਉਹ ਸਵਈਏ ਦੋਖ ਪੜ ਕੇ ਉਹ ਜਕਾਰੇ ਗਜਾ ਦਈਏ ਛੱਤਰੀ ਕੋ ਪੂਤ ਹੋ ਬਾਮਣ ਕੋ ਨੇ ਕਹਿਤਾ ਪਿਆ ਬਤ ਹੈ ਜੋ ਕਰੋ ਆਰੀ ਆਰੀ ਜੰਜਾਰ ਜਿੱਤੋ ਗ੍ਰਹਿ ਕੋ ਤੋਹੇ ਤਿਆਗ ਕਹਾ ਜਿੱਤ ਤਾਂ ਮੈਂ ਧਰੋਂ ਅਬ ਰੀਜ ਕਦੇ ਹੋ ਬਹਿ ਹਮ ਕੋ ਜੋ ਹਉ ਬਿਨਤੀ ਕਰ ਜੋਰ ਕਰੋ ਜਬ ਆਵ ਕੀ ਆਉਦ ਨਿਦਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ ਜਬ ਆਵ ਕੀ ਆਉਦ ਨਿਦਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ ਖਗ ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਮੰਨੰ ਪਰਵੰਡੰ ਪੁਜ ਦੰਡ ਅਖੰਡੰ ਤੇਜ ਪਰਚੰਡੰ ਜੋਤੀ ਅਮੰਡੰ ਭਾਨ ਪਰਵੰ ਸੁਖ ਸੰਤਾ ਕਰਨੰ ਦੁਰਮਤ ਤਰਨੰ ਕਿਲ ਵਿਖਾਰਣੰ ਅਸਰਨੰ ਜੈ ਜੈ ਜਗ ਕਾਰਣ ਸ੍ਰਿਸ਼ਟੀ ਬਾਰਣ ਮਮ ਪ੍ਰਤ ਪਾਰਣ ਜੈਤੇ ਗੰ ਸ੍ਰੀ ਜੈਤੇ ਗੰ ਦੇਹ ਸ਼ਿਵ ਬਾਰ ਮੋਹੇ ਹੈ ਚੁੱਪ ਕਰ ਮਨ ਤੇ ਕਬਹੂ ਨਾ ਡਰੋ ਨਾ ਡਰੋ ਯਾਰ ਸੋ ਜਪ ਜਾਏ ਲਰੋ ਜੇ ਕਰੀ ਆਪਣੀ ਜੀਤ ਕਰੋ ਔਰ ਸਿੱਖ ਹੂੰ ਆਪਣੇ ਹੀ ਮਨ ਕੋ ਇਹ ਲਾਲਚ ਹੋ ਗੁਣ ਤੋਂ ਉਚਰੋ ਜਬ ਆਪ ਕੀ ਆਉਦ ਨਿਦਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ ਅੱਜ ਗੱਜ ਗਾ ਲੱਗ ਜਾਵੇ ਨਿਹਾਰੋ ਜਾਵੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਭਾਵੇ ਸਤਿ ਸ੍ਰੀ ਅਕਾਲ ਫਿਰ ਮਰੇ ਅਕਾਲ ਚਿੱਟੀਆਂ ਬਾਜਾਂ ਵਾਲਿਓ ਸਤਿਗੁਰੇ ਸਤਿਗੁਰੇ ਬਿਰਧ ਬਾਣੇ ਜੀ ਰਾਜੇ ਸਪਤੇ ਸ਼ਹੀਦੋ ਸਿੰਘ ਸਤਿਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ ਫੌਜਾਂ ਦੇ ਮਾਲਕੋ ਸੱਚੇ ਸਤਿਗੁਰੇ ਰੱਖਿਓ ਤਿਆਰ ਵਰ ਤਿਆਰ ਸੱਚੇ ਪਾਤਸ਼ਾਹ ਜੀ ਜੀ ਦਾ ਖਾਲਸਾ ਜਪੇ ਅਕਾਲੀ ਅਕਾਲ ਸੋ ਨਿਹਾਲ ਸਤਿ ਸ੍ਰੀ ਅਕਾਲ ਗੁਰਵਰੀ ਅਕਾਲ ਦੇਖ ਤੇਗ ਫਤਿਹ ਗੁਰੂ ਪੰਥ ਖਾਲਸਾ ਜੀ ਕੀ ਹਰ ਮੈਦਾਨ ਫਤਿਹ ਮਹਾਰਾਜ ਆਪਣੇ ਪੰਥ ਦੀ ਸਦਾ ਹੀ ਚੜ੍ਹਦੀ ਕਲਾ ਰੱਖੋ ਵੀਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ